ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਅੱਜ ਚਲੋ ਪਹਿਲਾਂ ਤਾਂ ਵਧਾਈ ਇਹੀ ਦਈਏ ਕਿ ਇੰਟਰਨੈਟ ਚੱਲ ਪਿਆ ਅਤੇ ਇੰਟਰਨੈਟ ਹੀ ਇੱਕ ਦਿਨ ਤੋਂ ਬੰਦ ਸੀ। ਵੈਸੇ ਆਪਣਾ ਐਪੀਸੋਡਸ ਵੀ ਪੂਰੇ ਸੀ, ਸੋਚਿਆ ਸੀ ਚਲੋ ਹੁਣ ਕਲੋਜ਼ ਕਰ ਦਿੰਦੇ ਹਾਂ, ਪਰ ਚਲੋ ਇੰਟਰਨੈਟ ਅੱਜ ਚੱਲ ਪਿਆ ਅਤੇ ਚਲੋ 2-3 ਐਪੀਸੋਡ ਅਜੇ ਹੋਰ ਦੇਖ ਲੈਣੇ ਜਿੰਨਾ ਟਾਈਮ ਆਪਣੇ ਵਿਚਾਰ ਆ ਰਹੇ ਨੇ, ਅਤੇ ਉਸ ਤੋਂ ਬਾਅਦ ਆਪਾਂ ਨਵਾਂ ਸੈਸ਼ਨ ਸ਼ੁਰੂ ਕਰਨਾ। ਨਹੀਂ ਤਾਂ ਅੱਜ ਆਪਾਂ ਕਲੋਜ਼ਿੰਗ ਕਰਨ ਜਾ ਰਹੇ ਸੀ ਕਿ ਕਲੋਜ਼ ਕਰਕੇ ਕਿ ਚਲੋ ਨੈਕਸਟ ਫਿਰ ਸੈਸ਼ਨ ਸ਼ੁਰੂ ਕਰਾਂਗੇ ਜਿਹ 'ਚ ਆਪਾਂ ਲਾਈਵ ਕਾਲ ਵੀ ਲਿਆ ਕਰਾਂਗੇ, ਅਤੇ ਮੀਨਸ ਜੋ ਬੰਦੇ ਕੋਈ ਵੀ ਆਪਣੀ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਨੇ, ਜਿਹੜੇ ਆਪਣੇ ਹੁਣ ਜਿਸ ਤਰ੍ਹਾਂ ਆਪਾਂ ਇਕੱਲੇ ਬੈਠੇ ਆਪਾਂ ਚਲੋ ਐਕਸਪੀਰੀਅੰਸ ਹਾਸਿਲ ਕਰ ਲਿਆ, ਡਿਗਰੀ ਹਾਸਿਲ ਕਰ ਲਈ, ਬਾਹਰਲਾ ਮਾਹੌਲ ਦੇਖ ਲਿਆ, ਪਰ ਉਹ ਵੀ ਨੇ ਸਟੂਡੈਂਟਸ ਜਿਨ੍ਹਾਂ ਨੇ ਹਜੇ ਡਿਗਰੀਜ਼ ਹਾਸਿਲ ਕਰਨੀਆਂ ਨੇ ਅਤੇ ਉਹਨਾਂ ਨੂੰ ਸਹਾਰੇ ਦੀ ਬਹੁਤ ਲੋੜ ਹੈ, ਅਤੇ ਉਹ ਜ਼ਰੂਰ ਆਪਣਾ ਉਹਨਾਂ ਨੂੰ ਮੌਕਾ ਹੋਏਗਾ ਕਿ ਕਾਲ ਕਰਕੇ ਆਪਣਾ ਉਹ ਐਕਸਪੀਰੀਅੰਸ ਲੈ ਸਕਦੇ ਨੇ। ਕਿ ਇਹ ਆਪਾਂ ਨੈਕਸਟ ਸੈਸ਼ਨ ਹੁਣ ਆਪਾਂ ਸਟਾਰਟ ਕਰਾਂਗੇ ਅਤੇ ਬਾਕੀ ਤੁਹਾਡੇ ਕਮੈਂਟਸ 'ਤੇ ਜੇ ਕਿਸੇ ਕੋਈ ਕਮੈਂਟਸ ਆਪਾਂ ਨੂੰ ਆਏ ਤਾਂ ਚਲੋ ਥੋੜ੍ਹਾ ਜਲਦੀ ਕਰ ਲਾਂਗੇ, ਨਹੀਂ ਤਾਂ ਫਿਰ ਥੋੜ੍ਹਾ ਅਰੇਂਜਮੈਂਟਸ ਵਧੀਆ ਕਰਕੇ ਫਿਰ ਨੈਕਸਟ ਸੈਸ਼ਨ ਸਟਾਰਟ ਕਰਾਂਗੇ। ਅਤੇ ਜਿਹੜਾ ਆਪਣਾ ਇਹ ਸੀਜ਼ਨ ਹੈ ਅਤੇ ਇਹ ਤਾਂ ਆਪਣਾ ਚਲੋ ਓਵਰ ਹੋਣ ਵਾਲਾ ਹੀ ਹੈ। ਅਤੇ ਅੱਜ ਆਪਾਂ ਜੇ ਗੱਲ ਕਰੀਏ ਤਾਂ ਆਪਾਂ ਗੱਲ ਕਰਦੇ ਹਾਂ ਪਰਖ ਦੀ। ਜੋ ਪਰਖ ਹੈ, ਪਰਖ ਮੀਨਜ਼ ਕਿਸ ਤਰ੍ਹਾਂ ਕੀਤੀ ਜਾਵੇ, ਜਿਸ ਤਰ੍ਹਾਂ ਪਰਖ ਦਾ ਕੀ ਮਤਲਬ ਹੈ। ਜਿਸ ਤਰ੍ਹਾਂ ਆਪਾਂ ਕੋਈ ਜਿਸ ਤਰ੍ਹਾਂ ਇੱਕ ਜੌਹਰੀ ਇੱਕ ਹੀਰੇ ਦੀ ਪਰਖ ਕਰਦਾ, ਤੁਸੀਂ ਦੇਖਿਆ ਹੋਣਾ ਕਸਵੱਟੀ ਹੁੰਦੀ ਇੱਕ, ਕਸਵੱਟੀ ਦੇ ਨਾਲ ਪਤਾ ਲੱਗਦਾ ਵਾ ਜਿਹੜਾ ਸੋਨਾ ਵਾ ਉਹ ਖਰਾ ਜਾਂ ਨਹੀਂ ਖਰਾ। ਕਈ ਵਾਰ ਆਪਾਂ ਦੇਖਦੇ ਵੀ ਹਾਂ ਅਤੇ ਆਪਾਂ ਆਮ ਸੁਣਨ ਨੂੰ ਗੱਲ ਮਿਲਦੀ ਹੈ ਕਿ ਕਸਵੱਟੀ 'ਤੇ ਖਰਾ ਉਤਰਨਾ ਪੈਂਦਾ ਤਾਂ ਜਾ ਕੇ ਜ਼ਿੰਦਗੀ 'ਚ ਕੁਛ ਮਿਲਦਾ। ਉਹ ਰੱਬ ਦੀ ਜਿਹੜੀ ਕਸਵੱਟੀ ਹੁੰਦੀ ਆ ਉਹਦੇ 'ਤੇ ਖਰਾ ਉਤਰਨਾ ਪੈਂਦਾ, ਆਪਾਂ ਆਮ ਸੁਣਦੇ ਹਾਂ। ਉਹ ਕਸਵੱਟੀ ਦਾ ਮਤਲਬ ਇਹੀ ਹੈ ਕਿ ਜਿਹੜੀ ਕਸਵੱਟੀ ਇੱਕ ਪੱਥਰ ਹੁੰਦਾ ਮੇਰੇ ਹਿਸਾਬ ਨਾਲ, ਅਤੇ ਉਹ ਜਿਹੜਾ ਆਪਣੇ ਜੌਹਰੀ ਹੁੰਦੇ ਨੇ ਉਹ ਉਹਦੇ 'ਤੇ ਸੋਨੇ ਨੂੰ ਉੱਤੇ ਰਗੜ ਕੇ ਚੈੱਕ ਕਰਦੇ ਨੇ ਅਸਲੀ ਹੈ ਕਿ ਨਕਲੀ ਆ। ਇਸ ਕਰਕੇ ਕਸਵੱਟੀ ਦੱਸਦੀ ਆ, ਕਸਵੱਟੀ ਪਰਖ ਕਰਦੀ ਆ। ਉੱਥੋਂ ਇਹ ਕਹਾਵਤ ਬਣੀ ਸੀ ਕਿ ਕਸਵੱਟੀ 'ਤੇ ਮੀਨਜ਼ ਉਤਰਨਾ ਪੈਂਦਾ ਫਿਰ ਜਾ ਕੇ ਕੁਛ ਰੱਬ ਕਿਤੇ ਜਾ ਕੇ ਦਿੰਦਾ ਆਪਾਂ ਨੂੰ। ਉਸੇ ਚੀਜ਼ ਨੂੰ ਆਪਾਂ ਹੁਣ ਪਰਖ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਕੋਈ ਆਪਣਾ ਜਿਸ ਤਰ੍ਹਾਂ ਆਪਾਂ ਹੁਣ ਲੋਕਾਂ 'ਚ ਰਹਿੰਦੇ ਹਾਂ ਕਿ ਸਾਨੂੰ ਪਰਖ ਕਰਨੀ ਬਹੁਤ ਔਖੀ ਹੈ। ਸਾਡਾ ਮੇਲ ਮਿਲਾਪ ਹੁੰਦਾ ਮੀਨਜ਼ ਬਹੁਤ ਟਾਈਮ ਲੰਘ ਜਾਂਦਾ, ਪਰ ਜਿਹੜਾ ਸਾਨੂੰ ਮੀਨਜ਼ ਇਹ ਨਹੀਂ ਪਤਾ ਲੱਗ ਪਾਉਂਦਾ ਕਿ ਕਿਹੜੇ ਬੰਦੇ ਸਾਡੇ ਵਾਸਤੇ ਠੀਕ ਨੇ ਅਤੇ ਕਿਹੜੇ ਬੰਦੇ ਸਾਡੇ ਵਾਸਤੇ ਨਹੀਂ ਠੀਕ। ਇਸ ਵਾਸਤੇ ਆਪਾਂ ਅੱਜ ਡਿਸਕਸ ਕਰਦੇ ਹਾਂ ਕਿ ਕਿਉਂਕਿ ਇਹ ਚੀਜ਼ਾਂ ਹੈ ਬਹੁਤ ਟਫ, ਕੋਈ ਵੀ ਨਹੀਂ ਜਾਣ ਪਾਉਂਦਾ ਕਿ ਕੌਣ ਸਾਡੇ ਵਾਸਤੇ ਠੀਕ ਹੈ ਅਤੇ ਕੌਣ ਨਹੀਂ ਠੀਕ। ਆਪਾਂ ਡਿਸਕਸ ਕਰਾਂਗੇ, ਥੋੜ੍ਹਾ ਬਹੁਤ ਦੇਖਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਕੀ ਗੱਲਾਂ ਦਾ ਧਿਆਨ ਰੱਖੀਏ। ਜਿਸ ਤਰ੍ਹਾਂ ਮੰਨ ਲਓ ਆਪਾਂ ਹੁਣ ਪਰਖ ਜੇ ਕਰੀਏ ਆਪਾਂ, ਤੁਸੀਂ ਸਾਰੇ ਜਿਹੜੇ ਜਿਨ੍ਹਾਂ ਤੱਕ ਆਵਾਜ਼ ਜਾਏਗੀ ਉਹ ਜ਼ਰੂਰ ਧਿਆਨ ਦੇਣਾ ਕਿ ਜਿਹੜੀ ਲਾਈਫ ਲੰਘ ਗਈ ਉਹਦੇ 'ਚ ਤੁਸੀਂ ਕਿਸ ਤਰ੍ਹਾਂ ਪਰਖ ਕੀਤੀ, ਅਤੇ ਜੋ ਲਾਈਫ ਚੱਲ ਰਹੀ ਆ ਇਸ 'ਚ ਪਰਖ ਕਿਸ ਤਰ੍ਹਾਂ ਕਰ ਰਹੇ ਹੋ। ਉਸ ਤੋਂ ਵੀ ਸਾਡਾ ਥੋੜ੍ਹਾ ਜਿਹਾ ਐਕਸਪੀਰੀਅੰਸ ਬਣ ਜਾਏਗਾ। ਇਹ ਮੈਂ ਗੱਲ ਤਾਂ ਕਹਿ ਰਿਹਾ ਕਿਉਂਕਿ ਆਪਾਂ ਇਹ ਗੱਲ ਸੋਚਦੇ ਨਹੀਂ। ਜਿਸ ਤਰ੍ਹਾਂ ਬਹੁਤ ਸਾਰੇ ਤੁਸੀਂ ਕਹੋਗੇ ਕਿ ਇੱਦਾਂ ਦੀਆਂ ਐਕਸਰਸਾਈਜ਼ਸ ਵੀ ਹੁੰਦੀਆਂ ਨੇ ਜਿਹਦੇ ਵਿੱਚ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਜੋ ਵੀ ਦਿਨ 'ਚ ਕੀਤਾ ਅਤੇ ਇੱਕ ਵਾਰ ਧਿਆਨ ਲਗਾ ਕੇ ਇੱਕਦਮ ਫਰੀ ਹੋ ਕੇ ਸੋਚਿਆ ਜ਼ਰੂਰ ਕਰੋ ਕਿ ਅੱਜ ਆਪਾਂ ਦਿਨ 'ਚ ਕੀ ਕੀਤਾ, ਕਿਸ ਬੰਦੇ ਨੂੰ ਕੀ ਕਿਹਾ, ਕਿਸ ਬੰਦੇ ਨੇ ਸਾਨੂੰ ਕੀ ਕਿਹਾ, ਕੀ ਸਾਡਾ ਅੱਜ ਦਾ ਦਿਨ ਨਿਕਲਿਆ, ਕਿੰਨੇ ਅਸੀਂ ਅੱਜ ਠੀਕ ਰਹੇ, ਕਿੰਨੇ ਅੱਜ ਅਸੀਂ ਗਲਤ ਰਹੇ। ਇਹ ਆਮ ਹੀ ਜਿਹੜੀਆਂ ਐਕਸਰਸਾਈਜ਼ ਹੁੰਦੀਆਂ ਨੇ, ਜੋ ਵੀ ਆਪਣੇ ਕਈ ਵਾਰ ਜਿਹੜੇ ਲੈਕਚਰਸ ਵੀ ਹੁੰਦੇ ਨੇ ਇਹਨਾਂ ਪਰਸਨੈਲਿਟੀ ਦੇ, ਅਤੇ ਉਹ ਵੀ ਇਸ ਤਰ੍ਹਾਂ ਦੀਆਂ ਗੱਲ ਆਪਾਂ ਨੂੰ ਸੁਣਨ ਨੂੰ ਮਿਲੀ ਹੈ।
ਇਹ ਜਿਹੜੀ ਚੀਜ਼ ਆ ਇਸ ਦਾ ਆਪਾਂ ਜੇ ਇਹੀ ਗੱਲ ਆਪਾਂ ਕਰ ਰਹੇ ਹਾਂ ਕਿ ਜੇ ਆਪਾਂ ਥੋੜ੍ਹਾ ਬਹੁਤ ਆਪਣੇ ਥੋੜ੍ਹਾ ਜਿਹਾ ਦੇਖੀਏ, ਜਿਹੜਾ ਸਮਾਂ ਲੰਘ ਗਿਆ ਉਸ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਦੇ ਬੰਦੇ ਮਿਲੇ ਅਤੇ ਕਿਸ ਤਰ੍ਹਾਂ ਦੇ ਬੰਦਿਆਂ ਨੇ ਸਾਨੂੰ ਬੈਨੀਫਿਟ ਕੀਤਾ ਅਤੇ ਕਿਸ ਤਰ੍ਹਾਂ ਦੇ ਬੰਦਿਆਂ ਨੇ ਸਾਨੂੰ ਮੀਨਜ਼ ਨੁਕਸਾਨ ਕੀਤਾ। ਇਹ ਚੀਜ਼ਾਂ ਨੂੰ ਜੇ ਆਪਾਂ ਵਿਚਾਰਾਂਗੇ, ਥੋੜ੍ਹਾ ਜਿਹਾ ਬੈਠ ਕੇ ਸੋਚਾਂਗੇ ਤਾਂ ਸਾਨੂੰ ਆਉਣ ਵਾਲਾ ਜਿਹੜਾ ਟਾਈਮ ਆ ਉਹਦੇ ਵਿੱਚ ਅਸੀਂ ਕਾਫੀ ਜਿਹੜਾ ਪ੍ਰੋਗਰੈਸ ਦਾ ਜਿਹੜਾ ਕਹਿ ਲਓ ਕਿ ਮੀਨਜ਼ ਪ੍ਰੋਗਰੈਸ ਹੋ ਸਕੇਗੀ। ਜਿਸ ਤਰ੍ਹਾਂ ਇੱਕ ਆਪਾਂ ਕਹਿੰਦੇ ਹਾਂ ਕਿ ਕਿੰਨੇ ਪਰਸੈਂਟ ਚਾਂਸਿਸ ਨੇ ਕਿ ਸਾਡੀ ਪ੍ਰੋਗਰੈਸ ਹੁੰਦੀ ਹੈ ਅਤੇ ਕਿੰਨੇ ਨਹੀਂ। ਜਿਹੜੇ ਪਰਸੈਂਟ ਉਹ ਮੀਨਜ਼ ਵੱਧ ਜਾਣਗੇ ਜੇ ਅਸੀਂ ਇਹ ਚੀਜ਼ਾਂ ਦਾ ਵਿਚਾਰ ਕਰੀਏ ਕਿ ਕਿੰਨੇ ਮੀਨਜ਼ ਲੋਕ ਆ ਜਿਹੜੇ ਜਿਨ੍ਹਾਂ ਨੇ ਹੁਣ ਤੱਕ ਮੀਨਜ਼ ਸਾਡੇ ਨਾਲ ਠੀਕ ਕੰਮ ਕੀਤਾ ਅਤੇ ਕਿੰਨੇ ਆ ਜਿਹੜੇ ਉਹ ਠੀਕ ਕੰਮ ਕਰਨਾ ਚਾਹੁੰਦੇ ਸੀ ਪਰ ਕਰ ਨਹੀਂ ਸਕੇ। ਇਹ ਚੀਜ਼ਾਂ ਹੁਣ ਪਰਖ ਨੂੰ ਕਰਨ ਵਿੱਚ ਸਾਨੂੰ ਮਦਦ ਕਰਨਗੀਆਂ। ਜੇ ਆਪਾਂ ਗੱਲ ਕਰੀਏ ਕਿ ਕੋਈ ਪੁਆਇੰਟ ਆਪਾਂ ਦੇਖੀਏ ਕਿ ਕੋਈ ਮੰਨ ਲਓ ਸਾਡੇ ਸਾਹਮਣੇ ਹੁਣ ਇਨਸਾਨ ਆ, ਆਪਾਂ ਨਵੇਂ ਇਨਸਾਨ ਨੂੰ ਮਿਲੇ, ਇੱਕ ਆਪਾਂ ਨਵੇਂ ਇਨਸਾਨ ਨੂੰ ਮਿਲੇ ਆਪਣੀ ਲਾਈਫ ਦੇ ਵਿੱਚ ਅਤੇ ਅਸੀਂ ਉਸ ਨਾਲ ਥੋੜ੍ਹਾ ਜਿਹਾ ਸਾਡੀ ਗੱਲਬਾਤ ਹੋਈ ਅਤੇ ਸਾਡੇ ਜਿੱਦਾਂ ਕੋਈ ਮੰਨ ਲਓ ਕੋਈ ਕੁਲੀਗ ਹੀ ਹੈ ਸਾਡਾ, ਆਪਾਂ ਕੋਈ ਜੋਬ ਨਵੀਂ ਜੁਆਇਨ ਕੀਤੀ ਹੈ ਜਾਂ ਕੋਈ ਬਿਜ਼ਨਸ ਨਵਾਂ ਸਟਾਰਟ ਕੀਤਾ ਤਾਂ ਜਾਂ ਕਿਤੇ ਆਪਾਂ ਕਿਤੇ ਮੀਨਜ਼ ਟਰੈਵਲ ਵਾਸਤੇ ਗਏ ਹਾਂ, ਜਿਸ ਤਰ੍ਹਾਂ ਘੁੰਮਣ ਫਿਰਨ ਜਾਂਦੇ ਹਾਂ, ਕੋਈ ਸਾਨੂੰ ਕੁਲੀਗ ਮਿਲਦਾ ਅਤੇ ਆਪਾਂ ਨੂੰ ਥੋੜ੍ਹਾ ਬਹੁਤ ਪਰਖ ਕਰਨੀ ਚਾਹੀਦੀ ਕਿਹੜਾ ਇਨਸਾਨ ਕਿਸ ਤਰ੍ਹਾਂ ਦਾ, ਅਤੇ ਤਾਂ ਕਿ ਜਿਹੜਾ ਅਸੀਂ ਅੱਗੇ ਲਾਈਫ ਦੇ ਵਿੱਚ ਸਾਨੂੰ ਜਿਹੜੀ ਪ੍ਰੋਗਰੈਸ ਦੇ ਚਾਂਸਿਸ ਵੱਧ ਸਕਣ, ਤਾਂ ਕਿ ਜਿਹੜੇ ਅਸੀਂ ਇਸ ਤਰ੍ਹਾਂ ਦੇ ਚੱਕਰਵਿਊਹ 'ਚ ਨਾ ਜਾਈਏ ਕਿ ਜਿੱਥੋਂ ਨਿਕਲਣਾ ਜਿੱਦਾਂ ਮੁਸ਼ਕਿਲ ਹੋ ਜੇ। ਇਹ ਚੀਜ਼ਾਂ ਹੁਣ ਸੋਚਣ ਵਾਲੀਆਂ ਨੇ। ਹੁਣ ਮੈਂ ਆਪਣੇ ਜੇ ਥੋੜ੍ਹਾ ਬਹੁਤ ਐਕਸਪੀਰੀਅੰਸ ਤੋਂ ਦੱਸਾਂ ਕਿ ਇੱਕ ਤਾਂ ਆਪਾਂ ਇਹ ਗੱਲ ਦੇਖ ਸਕਦੇ ਹਾਂ ਕਿ ਜਦੋਂ ਆਪਾਂ ਕਿਸੇ ਇਨਸਾਨ ਨਾਲ ਗੱਲ ਕਰ ਰਹੇ ਹਾਂ ਕਿੰਨੀ ਉਹਦੀ ਗੱਲ 'ਚ ਕਲੈਰਿਟੀ ਆ। ਮੀਨਜ਼ ਜੇ ਕੋਈ ਕਿਸੇ ਆਪਾਂ ਇਨਸਾਨ ਨੂੰ ਮਿਲ ਰਹੇ ਹਾਂ ਉਹਦੀ ਗੱਲ ਦੇ ਵਿੱਚ ਕਲੈਰਿਟੀ ਬਹੁਤ ਆ। ਮੀਨਜ਼ ਕੋਈ ਜਿਸ ਤਰ੍ਹਾਂ ਕਈ ਬੰਦੇ ਆ ਗੱਲ ਘੁਮਾ ਫਿਰਾ ਕੇ ਕਰਦੇ ਨੇ, ਕਈ ਬੰਦੇ ਨੇ ਗੱਲ ਬਿਲਕੁਲ ਕਲੀਅਰ ਕਰਦੇ ਨੇ ਅਤੇ ਉਹਨਾਂ ਦੇ ਗੱਲਬਾਤ ਤੋਂ ਪਤਾ ਲੱਗ ਜਾਂਦਾ ਉਹ ਕੁਛ ਲੁਕੋ ਨਹੀਂ ਰਹੇ, ਮੀਨਜ਼ ਇੱਕ ਕਲੀਅਰ ਗੱਲ ਕਰ ਰਹੇ ਨੇ। ਮੇਰੇ ਹਿਸਾਬ ਨਾਲ ਆਪਾਂ ਉਹਨਾਂ ਲੋਕਾਂ 'ਤੇ ਥੋੜ੍ਹਾ ਵਿਸ਼ਵਾਸ ਕਰ ਸਕਦੇ ਹਾਂ ਜਿਹੜੇ ਇਹ ਗੱਲਬਾਤ ਕਲੀਅਰ ਕਰਦੇ ਨੇ। ਹੁਣ ਬਹੁਤ ਸਾਰੇ ਦੇ ਮਨ 'ਚ ਵਿਚਾਰ ਆਇਆ ਹੋਊਗਾ ਕਿ ਜਦੋਂ ਉਹਨਾਂ ਨੇ ਇਹ ਗੱਲ ਸੁਣ ਲਈ, ਜਿਹੜੇ ਬੰਦੇ ਥੋੜ੍ਹੇ ਜਿਹੇ ਕਰਪਟ ਨੇ ਅਤੇ ਉਹ ਕਲੀਅਰ ਹੋ ਜਾਣਗੇ, ਉਹ ਮੀਨਜ਼ ਕਲੀਅਰ ਬਣ ਕੇ ਸਾਡੇ ਸਾਹਮਣੇ ਆ ਜਾਣਗੇ, ਕਲੀਅਰ ਗੱਲ ਕਰਨਗੇ, ਸਾਨੂੰ ਪਤਾ ਕਿਸ ਤਰ੍ਹਾਂ ਲੱਗੇਗਾ। ਪਰ ਇਹ ਜਿਹੜੀ ਗੱਲ ਹੈ ਨਾ, ਇਹ ਆਦਤਾਂ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜੀਆਂ ਆਦਤਾਂ ਸਾਡੀਆਂ ਬ੍ਰੇਨ ਤੋਂ ਆਉਂਦੀਆਂ ਨੇ, ਬ੍ਰੇਨ 'ਚ ਜੋ ਵੀ ਆਪਾਂ ਸਿੱਖਦੇ ਹਾਂ, ਮਿਲਦੇ ਹਾਂ, ਉਹ ਚੀਜ਼ਾਂ ਹੁੰਦੀਆਂ ਨੇ। ਇਸ ਕਰਕੇ ਆਦਤਾਂ ਨੂੰ ਜੇ ਕੋਈ ਬਦਲਣ ਦੀ ਕੋਸ਼ਿਸ਼ ਵੀ ਕਰੇ ਤਾਂ ਬਦਲਣੀਆਂ ਬਹੁਤ ਮੁਸ਼ਕਿਲ ਹੁੰਦੀਆਂ ਨੇ। ਉਹ ਇੱਕ ਦਿਨ ਜਾਂ ਅਗਲੇ ਦਿਨ ਜਾਂ ਦੂਜੇ ਤੀਜੇ ਦਿਨ 'ਚ ਆਪਾਂ ਇਹਨਾਂ ਬ੍ਰੇਨ ਤੋਂ ਹੀ ਆਪਾਂ ਕੰਮ ਲੈਣਾ, ਬ੍ਰੇਨ ਨਾਲ ਹੀ ਕੰਮ ਕਰਨਾ ਅਤੇ ਉਹ ਚੀਜ਼ਾਂ ਦਾ ਪਤਾ ਲੱਗ ਜਾਂਦਾ। ਹਾਂਜੀ, ਜੇ ਕੋਈ ਜ਼ਿਆਦਾ ਮੀਨਜ਼ ਕੋਈ ਇਸ ਤਰ੍ਹਾਂ ਦੇ ਨੇ, ਜ਼ਿਆਦਾ ਤੁਸੀਂ ਕਹਿ ਲਓ ਕਿ ਆਪਣੇ ਆਪ ਨੂੰ ਜ਼ਿਆਦਾ ਹੀ ਇੱਕਦਮ ਮੋਲਡ ਕਰ ਲੈਂਦੇ ਨੇ, ਨਹੀਂ ਪਤਾ ਲੱਗਣ ਦਿੰਦੇ, ਉਹ ਬੰਦੇ ਤਾਂ ਚਲੋ ਕੋਈ ਰੇਅਰ ਹੁੰਦੇ ਨੇ। ਇਸ ਤਰ੍ਹਾਂ ਦੇ ਬੰਦੇ ਨਾ ਹੀ ਮਿਲਣ, ਰੱਬ ਕਰੇ। ਪਰ ਜੋ ਆਪਣੀ ਇੱਕ ਆਮ ਜ਼ਿੰਦਗੀ ਹੈ, ਆਮ ਜ਼ਿੰਦਗੀ ਦੇ ਵਿੱਚ ਸਾਨੂੰ ਜੋ ਬੰਦੇ ਮਿਲਦੇ ਨੇ ਨਾਰਮਲ ਹੁੰਦੇ ਨੇ ਅਤੇ ਉਹ ਸਾਨੂੰ ਦੇਖ ਕੇ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਪਰਖ ਕਰ ਸਕਦੇ ਹਾਂ ਕਿ ਉਹਨਾਂ ਦੀ ਗੱਲਬਾਤ 'ਚ ਕਿੰਨੀ ਕਲੈਰਿਟੀ ਹੈ। ਮੈਂ ਇਹ ਆਪਣੇ ਵੱਲੋਂ ਇੱਕ ਪੁਆਇੰਟ ਰੱਖਦਾ ਜੋ ਮੇਰਾ ਐਕਸਪੀਰੀਅੰਸ ਹੈ। ਜਿਨ੍ਹਾਂ ਲੋਕਾਂ ਦੀ ਗੱਲ 'ਚ ਕਲੈਰਿਟੀ ਨਹੀਂ ਹੁੰਦੀ ਉਹਨਾਂ 'ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਆਪਾਂ ਕਹਿ ਲਓ ਕਿ ਵਿਸ਼ਵਾਸ ਕਰਨਾ, ਕਿ ਆਪਾਂ ਮੀਨਜ਼ ਪਰਖ ਕਰਨ ਦਾ ਕੁਛ ਪੈਰਾਮੀਟਰ ਰਹਿ ਨਹੀਂ ਜਾਂਦਾ, ਕੋਈ ਵਿਸ਼ਵਾਸ ਨਹੀਂ ਬਣਦਾ। ਕਈ ਵਾਰ ਤਾਂ ਇਸ ਤਰ੍ਹਾਂ ਦੇ ਹੁੰਦੇ ਨੇ ਲੋਕ, ਹੁੰਦੇ ਵੀ ਠੀਕ ਨੇ, ਪਰ ਉਹਨਾਂ ਦੀ ਜਿਹੜੀਆਂ ਗੱਲਾਂ ਵਾ ਉਹ ਕਲੀਅਰ ਨਹੀਂ ਹੁੰਦੀਆਂ। ਜੇ ਮੀਨਜ਼ ਉਹ ਠੀਕ ਨੇ ਤਾਂ ਫਿਰ ਵੀ ਆਪਾਂ ਡਰ ਜਾਂਦੇ ਹਾਂ ਕਿ ਕੀ ਵਿਸ਼ਵਾਸ ਕਰੀਏ, ਕਿ ਮੀਨਜ਼ ਇਹ ਨਾ ਹੋਵੇ ਕਿ ਕੱਲ੍ਹ ਨੂੰ ਕੁਛ
ਇੱਦਾਂ ਦਾ ਹੈਪਨ ਹੋ ਜੇ ਅਤੇ ਜਿਹੜਾ ਸਾਹਮਣੇ ਵਾਲਾ ਬੰਦਾ ਕਹਿ ਦੇਵੇ ਕਿ ਮੈਨੂੰ ਤਾਂ ਨਹੀਂ ਪਤਾ, ਮੈਂ ਕੀ ਕਰਾਂ। ਇਹ ਜਿਹੜੇ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਤੋਂ ਬੰਦਾ ਥੋੜ੍ਹਾ ਜਿਹਾ ਡਰਦਾ। ਇਸ ਕਰਕੇ ਜਿਹੜੇ ਜਿੱਥੇ ਤੁਹਾਡੀ ਕਲੈਰਿਟੀ ਹੈ, ਕਲੀਅਰ ਤੁਹਾਡੇ ਇੱਕ ਦੂਜੇ ਦੇ ਬਾਰੇ ਵਿਊਜ਼ ਨੇ, ਕਲੀਅਰ ਤੁਸੀਂ ਗੱਲ ਕਰਦੇ ਆ, ਅਤੇ ਉੱਥੇ ਵਿਸ਼ਵਾਸ ਕਰਨਾ ਬੈਟਰ ਹੁੰਦਾ। ਅਤੇ ਮੀਨਜ਼ ਵਿਸ਼ਵਾਸ ਦਾ ਮਤਲਬ ਇੰਨਾ ਕੀ ਹੁੰਦਾ ਵਾ ਕਿ ਜੋ ਵੀ ਆਪਾਂ ਮੀਨਜ਼ ਇੱਕ ਦੂਜੇ ਨਾਲ, ਜਿੱਦਾਂ ਆਪਣਾ ਫਰੈਂਡ ਸਰਕਲ ਆ, ਮੰਨ ਲਓ ਕਾਲਜ 'ਚ ਪੜ੍ਹ ਰਹੇ ਹਾਂ, ਇੱਕ ਫਰੈਂਡ ਸਰਕਲ ਆ, ਉਹਦੇ 'ਚ ਆਪਾਂ ਕੋਈ ਉੱਠਣਾ ਬੈਠਣਾ, ਕੋਈ ਕਿਤੇ ਆਉਣਾ ਜਾਣਾ, ਮੀਨਜ਼ ਇਹ ਚੀਜ਼ਾਂ ਹੁੰਦੀਆਂ। ਇਹ ਇੰਨਾ ਕੁ ਬੰਦੇ ਨੇ ਜੇ ਰੱਖਣਾ ਹੋਵੇ ਕਿਸੇ ਨਾਲ ਉੱਠਣ ਬੈਠਣ, ਅਤੇ ਉਹਦੇ ਵਾਸਤੇ ਜੋ ਬੰਦੇ ਕਲੀਅਰ ਗੱਲ ਕਰਦੇ ਨੇ ਉਹਨਾਂ ਦਾ ਨਾਲ ਹੀ ਸਾਨੂੰ ਜਿਹੜਾ ਮੇਲ ਜੋਲ ਰੱਖਣਾ ਚਾਹੀਦਾ। ਤੁਹਾਨੂੰ ਮਿਲ ਜਾਣਗੇ ਬੰਦੇ ਜਿਹੜੇ ਬਹੁਤ ਕਲੀਅਰ ਹੁੰਦੇ ਨੇ, ਪਰ ਉਹ ਥੋੜ੍ਹੇ ਜਿਹੇ ਚੀਜ਼ਾਂ ਨੂੰ ਲੁਕੋ ਲੈਂਦੇ ਨੇ, ਪਰ ਉਹ ਇੰਨੀ ਜਲਦੀ ਨਹੀਂ ਹੁੰਦੇ। ਜਦੋਂ ਆਪਣੀ ਜੋ ਏਜ ਹੁੰਦੀ ਆ 18 ਸਾਲ 20 ਸਾਲ 22 ਸਾਲ 23 ਸਾਲ 24 ਸਾਲ 25 ਸਾਲ, ਉਹਦੇ ਵਿੱਚ ਮੀਨਜ਼ ਕੋਈ ਇੰਨਾ ਆਪਣੇ ਆਪ ਨੂੰ ਛੁਪਾਉਂਦਾ ਨਹੀਂ, ਕਿਉਂਕਿ ਅਸੀਂ ਬਚਪਨ 'ਚੋਂ ਨਿਕਲ ਕੇ ਆਏ ਹੁੰਦੇ ਹਾਂ। ਜੋ ਸਾਨੂੰ ਚੰਗਾ ਲੱਗਦਾ ਅਸੀਂ ਫਟਾਫਟ ਬੋਲ ਦਿੰਦੇ ਹਾਂ, ਜੋ ਸਾਨੂੰ ਮਾੜਾ ਲੱਗਦਾ ਉਹ ਵੀ ਅਸੀਂ ਫਟਾਫਟ ਬੋਲ ਦਿੰਦੇ ਹਾਂ। ਇਸ ਕਰਕੇ ਇਸ ਏਜ ਦੇ ਵਿੱਚ ਤੁਸੀਂ ਦੇਖਿਓ ਕਿ ਜਿੰਨਾ ਵੀ ਫਰੈਂਡ ਸਰਕਲ 19-20 ਸਾਲ ਦੀ ਏਜ 'ਚ ਬਣਿਆ ਹੋਏਗਾ, ਉਹ ਲਾਈਫ ਦੇ ਐਂਡ ਤੱਕ ਜਾਂਦਾ। ਉਹ ਫਰੈਂਡ ਸਰਕਲ ਜਿਹੜਾ ਬਹੁਤ ਵਧੀਆ ਚੱਲਦਾ, ਅਤੇ ਜਿਹੜੀਆਂ ਟਾਕਸ ਵੀ ਜਿਹੜੀਆਂ ਫਰੈਂਡਸ ਦੀਆਂ ਆਪਸ 'ਚ ਬਹੁਤ ਵਧੀਆ ਹੁੰਦੀਆਂ ਨੇ, ਕਿਉਂਕਿ ਉਹ ਜਿਹੜਾ ਵਿਸ਼ਵਾਸ ਬਣ ਜਾਂਦਾ ਨਾ ਜਿਹੜਾ ਸਾਡਾ ਉਸ ਏਜ ਵਿੱਚ, ਜਦੋਂ ਆਪਾਂ ਇੰਨਾ ਸੋਚਦੇ ਨਹੀਂ, ਆਪਾਂ ਸਿੱਧੀ ਗੱਲ ਕਰ ਦਿੰਦੇ ਹਾਂ, ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਅਤੇ ਉਹ ਜਿਹੜੀ ਇੱਕ ਵਿਸ਼ਵਾਸ ਵਾਲੀ ਸਾਡੀ ਏਜ ਹੁੰਦੀ ਹੈ। ਪਰ ਫਰਦਰ ਜਦੋਂ ਅਸੀਂ ਥੋੜ੍ਹਾ ਜਿਹਾ ਮੈਚਿਓਰ ਹੁੰਦੇ ਹਾਂ, ਅਤੇ ਉਸ ਤੋਂ ਬਾਅਦ ਇਹ ਚੀਜ਼ਾਂ ਸਾਡੇ 'ਚ ਆ ਜਾਂਦੀਆਂ ਨੇ ਕਿ ਅਸੀਂ ਮੀਨਜ਼ ਸੋਚਦੇ ਹਾਂ ਕਿ ਆਹ ਗੱਲ ਕਹੀਏ ਨਾ ਕਹੀਏ। ਜੇ ਕਿਸੇ ਦਾ ਭਲਾ ਵੀ ਥੋੜ੍ਹਾ ਬਹੁਤ ਹੁੰਦਾ ਹੋਵੇ, ਉਹਦੇ ਵਿੱਚ ਵੀ ਆਪਾਂ ਨੇ ਮਨ 'ਚ ਆਉਂਦਾ ਕਿ ਜੇ ਆਪਾਂ ਗੱਲ ਕਹਿਤੀ, ਜੇ ਕੋਈ ਬੰਦਾ ਇੱਦਾਂ ਥੋੜ੍ਹਾ ਜਿਹਾ ਰਾਈਜ਼ ਵੀ ਹੋ ਗਿਆ, ਤਾਂ ਸਾਨੂੰ ਉਹਦੇ 'ਚ ਕੀ ਬੈਨੀਫਿਟ ਹੋਏਗਾ। ਫਿਰ ਆਪਣੇ 'ਚ ਜਿਹੜਾ ਮਨ ਆ ਥੋੜ੍ਹਾ ਜਿਹਾ ਕਰਪਟ ਹੋ ਜਾਂਦਾ। ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਆਸ-ਪਾਸ ਕਾਫੀ ਚੰਗੇ ਇਨਸਾਨ ਹੁੰਦੇ ਨੇ, ਅਤੇ ਜਦੋਂ ਸਾਡੇ ਲਿੰਕਸ ਦੇ ਵਿੱਚੋਂ ਸਾਨੂੰ ਕੋਈ ਕਹਿੰਦਾ ਹੈ ਕਿ ਸਾਨੂੰ ਚੰਗੇ ਇਨਸਾਨ ਆਪਾਂ ਦੇਖੀਏ, ਕਿ ਆਪਾਂ ਕੰਮ ਜਿਹੜਾ ਜਿਸ ਤਰ੍ਹਾਂ ਸੁਸਾਇਟੀ ਵਾਸਤੇ ਜੇ ਮੰਨ ਲਓ ਕੋਈ ਕੰਮ ਕਰਨਾ ਹੋਵੇ, ਤਾਂ ਜਿਹੜੇ ਆਪਣੇ ਜਿਹੜੇ ਜ਼ਿਆਦਾ ਏਜ ਵਾਲੇ ਲੋਕ ਹੁੰਦੇ ਨੇ, ਉਹ ਅੱਗੇ ਨਾਮ ਨਹੀਂ ਦਿੰਦੇ ਕਦੇ। ਉਹ ਕਦੇ ਅੱਗੇ ਨਾਮ ਨਹੀਂ ਦੇਣਗੇ ਕਿ ਜੀ ਉਹ ਬੰਦਾ ਚੰਗਾ ਹੈ ਅਤੇ ਉਹਨੂੰ ਆਪਾਂ ਇੱਦਾਂ ਇੱਕ ਮੈਂਬਰ ਬਣਾ ਲਈਏ, ਜਾਂ ਉਹ ਬੰਦਾ ਠੀਕ ਹੈ, ਉਹਦਾ ਵਰਕ ਠੀਕ ਹੈ, ਉਹ ਹਾਰਡ ਵਰਕਰ ਹੈ ਨਾ। ਉਹ ਮੀਨਜ਼ ਇਸੇ ਚੱਕਰ ਦੇ ਵਿੱਚ ਹੀ ਰਹਿਣਗੇ। ਤੁਸੀਂ ਰਹਿਣ ਦਿਓ ਕਿ ਹੋਰ ਦੇਖ ਲਓ, ਇਹ ਤਾਂ ਜਿਹੜੇ ਸਾਡੇ ਨੇੜੇ ਵਾਲੇ ਬੰਦੇ ਸਿਲੈਕਟ ਨਾ ਕਰੋ, ਸਾਨੂੰ ਨਹੀਂ ਚੰਗਾ ਲੱਗਦਾ। ਬੰਦੇ ਉਹ ਸਿਲੈਕਟ ਕਰਨੇ ਆ ਕਿ ਜਿਹੜੇ ਸਾਨੂੰ ਜਾਣਦੇ ਨੇ। ਚਾਹੇ ਤੁਸੀਂ ਮੈਂਬਰ ਜਿੰਨੇ ਮਰਜ਼ੀ ਬਣਾ ਲਓ, ਜੋ ਕੰਮ ਕਹੋਗੇ ਉਹ ਕਰ ਦਾਂਗੇ, ਪਰ ਬੰਦੇ ਉਹ ਸਿਲੈਕਟ ਕਰੋ ਕਿ ਅਸੀਂ ਬਸ ਆਪਣੇ ਏਰੀਏ 'ਚੋਂ ਇਕੱਲੇ ਹੀ ਹੋਈਏ, ਹੋਰ ਨਾ ਕੋਈ ਹੋਏ। ਇਹ ਚੀਜ਼ਾਂ ਸਾਡੇ 'ਚ ਆਉਂਦੀਆਂ ਨੇ ਜਦੋਂ ਸਾਡੀ ਏਜ ਜ਼ਿਆਦਾ ਹੋ ਜਾਂਦੀ ਹੈ। ਉਦੋਂ ਮੀਨਜ਼ ਆਪਾਂ ਸੋਚ ਵਿਚਾਰ ਸਾਡਾ ਜਿਹੜਾ ਬ੍ਰੇਨ ਕਰਦਾ, ਅਤੇ ਉਦੋਂ ਅਸੀਂ ਡਰੇ ਵੀ ਹੁੰਦੇ ਹਾਂ। ਸਾਨੂੰ ਕਈ ਪ੍ਰਕਾਰ ਦੇ ਧੋਖੇ ਵੀ ਮਿਲ ਜਾਂਦੇ ਨੇ, ਕਈ ਪ੍ਰਕਾਰ ਦੇ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜਿਹੜਾ ਸਾਡਾ ਮੀਨਜ਼ ਨੁਕਸਾਨ ਕਰ ਦਿੰਦੇ ਨੇ, ਅਤੇ ਇਸ ਕਰਕੇ ਸਾਡੇ ਮਨ ਦੇ ਵਿੱਚ ਫਿਰ ਡਰ ਵੀ ਇਹਨਾਂ ਚੀਜ਼ਾਂ ਕਰਕੇ ਬੈਠ ਜਾਂਦਾ ਕਿ ਆਪਾਂ ਕਿਸੇ ਨੂੰ ਕਿਉਂ ਐਵੇਂ ਅੱਗੇ ਰੱਖਣਾ। ਇਹ ਨਾ ਹੋਵੇ ਕਿ ਕੱਲ੍ਹ ਨੂੰ ਉਹ ਬੰਦਾ ਚੇਂਜ ਹੋ ਜਾਏ ਅਤੇ ਸਾਨੂੰ ਇੱਦਾਂ ਕੋਈ ਧੋਖਾ ਹੋ ਜਾਏ, ਜਾਂ ਅਸੀਂ ਡਾਊਨ ਹੋ ਜਾਈਏ। ਇਸ ਤਰੀਕੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੁੰਦੀਆਂ ਨੇ। ਇਸ ਕਰਕੇ ਕਹਿੰਦੇ ਨਾ ਕਿ ਜਦੋਂ ਬਚਪਨ ਹੁੰਦਾ ਹੈ ਉਦੋਂ ਰੱਬ ਦਾ ਵਾਸ ਹੁੰਦਾ। ਤੁਸੀਂ ਇਹ ਗੱਲ ਅਕਸਰ ਸੁਣੀ ਹੋਏਗੀ ਆਪਣੇ ਭਾਈਚਾਰੇ ਵਿੱਚ, ਅਤੇ ਜਦੋਂ ਆਪਣਾ ਬਚਪਨ ਹੁੰਦਾ ਉਦੋਂ ਸਾਡੇ 'ਚ ਰੱਬ ਹੁੰਦਾ, ਅਤੇ ਉਦੋਂ ਬੰਦੇ ਸਾਰੇ ਜੋ ਵੀ ਗੱਲਾਂ ਹੁੰਦੀਆਂ ਨੇ ਸੱਚੀਆਂ ਹੀ ਕਰਦੇ ਨੇ। ਕਿਸੇ ਦੇ ਮਨ 'ਚ ਕੋਈ ਕਪਟ ਨਹੀਂ ਹੁੰਦਾ, ਕੋਈ ਛਲ ਨਹੀਂ ਹੁੰਦਾ। ਜੋ ਵੀ ਟਰੁੱਥ ਹੁੰਦਾ ਬੰਦਾ ਦੱਸ ਦਿੰਦਾ, ਜੋ ਵੀ ਝੂਠ ਹੁੰਦਾ ਉਹ ਵੀ ਬੰਦਾ ਦੱਸ ਦਿੰਦਾ। ਅਤੇ ਉਹਨਾਂ ਏਜਿਸ ਦੇ ਵਿੱਚ ਜਿਹੜੀ ਪਰਖ ਹੁੰਦੀ ਆ ਉਹ ਬਹੁਤ ਜਿਹੜੀ ਹੁੰਦੀ ਆ ਆਸਾਨ ਹੁੰਦੀ ਆ ਕਰਨੀ, ਅਤੇ ਬੰਦਿਆਂ ਦੇ ਨਾਲ ਬੰਦਾ ਜੁੜਦਾ ਵੀ ਬਹੁਤ ਜਲਦੀ ਆ। ਜੇ ਆਪਾਂ ਹੁਣ ਥੋੜ੍ਹੀ ਜਿਹੀ ਡਿਵੈਲਪਡ ਕੰਟਰੀਜ਼ ਦੀ ਗੱਲ ਕਰ ਲਈਏ, ਉਹ ਜਿੰਨੀ ਵੀ ਪਰਖ ਕਰਦੇ ਨੇ ਉਹ ਜਿਹੜੀਆਂ ਘੱਟ ਏਜਿਸ ਵਿੱਚ ਹੀ ਬੱਚਿਆਂ ਦੀ ਪਰਖ ਕਰ ਲੈਂਦੇ ਨੇ। ਉਹਨੂੰ ਪਤਾ ਹੈ ਕਿ ਹਜੇ ਨਿਊ ਨੇ ਅਤੇ ਬਿਲਕੁਲ ਟਰੁੱਥ ਬੋਲਣਗੇ, ਟਰੁੱਥ 'ਤੇ ਚੱਲਣ ਵਾਲੇ ਨੇ, ਹਜੇ ਇਹ ਸਾਜ਼ਿਸ਼ ਨਹੀਂ ਸੋਚਦੇ।
ਤਾਂ ਉਹ ਬਹੁਤ ਹੀ ਛੋਟੀ ਏਜਾਂ ਦੇ ਵਿੱਚ ਹੀ ਤੁਸੀਂ ਕਹਿ ਲਓ ਕਿ ਮੀਨਜ਼ ਉਹ ਤਾਂ ਇੱਕ ਬੰਦੇ ਨੂੰ ਟਰੇਸ ਕਰਨਾ 6-7 ਸਾਲ ਤੋਂ ਹੀ ਸਟਾਰਟ ਕਰ ਦਿੰਦੇ ਨੇ ਕਿ ਉਹਦਾ ਮਾਈਂਡ ਕੀ ਹੈ, ਕਿਸ ਤਰ੍ਹਾਂ। ਅਤੇ ਉਹ 18-19 ਸਾਲ ਤੱਕ ਉਹਦੇ ਵਿੱਚੋਂ ਆਫਿਸਰ ਉਹ ਕੱਢ ਲੈਂਦੇ ਨੇ ਕਿ ਇਹ ਜਿਹੜੇ 18-19 ਸਾਲ ਤੱਕ ਜਿਹੜੇ ਇਹ ਬੱਚੇ ਨੇ ਇਹੀ ਅੱਗੇ ਆਫਿਸਰ ਰੈਂਕ 'ਤੇ ਜਾਣਗੇ। ਜਿਹੜੇ ਬੰਦੇ ਬਿਲਕੁਲ ਹੀ ਕਲੀਨ ਹੁੰਦੇ ਨੇ, ਬਿਲਕੁਲ ਹੀ ਝੂਠ ਨਹੀਂ ਬੋਲਦੇ, ਬਿਲਕੁਲ ਹੀ ਜਿੱਦਾਂ ਕਹਿ ਲਓ ਕਿ ਐਕੂਰੇਟ ਹੁੰਦੇ ਨੇ, ਅਤੇ ਉਹਨਾਂ ਨੂੰ ਉਹ 18-19 ਸਾਲ ਦੇ ਵਿੱਚ ਹੀ ਪਿਕ ਕਰਕੇ ਅਤੇ ਉਹਨਾਂ ਚੀਜ਼ਾਂ 'ਚ ਲਾ ਦਿੰਦੇ ਨੇ ਜਿੱਥੇ ਉਹਨਾਂ ਨੂੰ ਇੱਕ ਅਹੁਦਾ ਦੇਣਾ ਹੋਵੇ। ਹੁਣ ਤੁਸੀਂ ਦੇਖੋ ਕਿ ਜਦੋਂ ਉਹਨਾਂ ਨੇ ਉਸ ਏਜਿਸ ਦੇ ਵਿੱਚ ਪਰਖ ਕਰ ਲਿਆ, ਅਤੇ ਪਰਖ ਕਰਨੀ ਉਦੋਂ ਤੁਸੀਂ ਕਹਿ ਲਓ ਕਿ 99.9% ਜਿਹੜੀ ਐਕੂਰੇਟ ਹੁੰਦੀ ਆ। ਕੋਈ ਹੁੰਦਾ ਵਾ ਕਿ ਥੋੜ੍ਹਾ ਬਹੁਤ ਚਾਂਸ ਕੋਈ ਨਾ ਹੋਏ, ਪਰ 100% ਹੀ ਐਕੂਰੇਟ ਹੁੰਦੀ ਹੈ, ਕਿਉਂਕਿ ਉਹ ਜੋ ਵੀ ਆਪਾਂ ਉਸ ਏਜ ਵਿੱਚ ਇੱਕ ਚੰਗੇ ਥੋਟਸ ਦੇ, ਚੰਗੇ ਜ਼ਿੰਮੇਵਾਰੀ ਵਾਲੇ ਨੂੰ ਸਿਲੈਕਟ ਕਰ ਲਿਆ, ਤਾਂ ਉਹ ਮੀਨਜ਼ ਲਾਈਫ ਟਾਈਮ ਫਿਰ ਜ਼ਿੰਮੇਵਾਰੀ ਦੇ ਨਾਲ ਹੀ ਜਾਂਦੇ ਨੇ। ਉਹਨਾਂ ਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਪੈਂਦੀ, ਕਿ ਉਹਨਾਂ ਨੂੰ ਇੱਦਾਂ ਸਮਝਾਉਣ ਦੀ ਲੋੜ ਨਹੀਂ ਪੈਂਦੀ। ਕਹਿੰਦਾ ਮਤਲਬ ਟ੍ਰੇਨਿੰਗ ਇੱਕ ਚਲੋ ਡਿਫਰੈਂਟ ਚੀਜ਼ ਆ, ਉਹਨਾਂ ਨੂੰ ਆ ਜਿਹੜੀਆਂ ਸਮਝਾਉਣ ਵਾਲੀਆਂ ਟ੍ਰੇਨਿੰਗਸ ਆ ਇਹ ਨਹੀਂ ਦੇਣ ਦੀ ਲੋੜ ਪੈਂਦੀ ਕਿ ਰਿਸਪੋਂਸੀਬਿਲਟੀ ਕੀ ਹੁੰਦੀ ਹੈ, ਤੁਸੀਂ ਰਿਸਪੋਂਸੀਬਿਲਟੀ 'ਤੇ ਚੱਲੋ, ਆਪਣਾ ਜਿਹੜਾ ਸਮਾਜ ਆ ਉਹਨੂੰ ਦੇਖੋ, ਜੋ ਪਬਲਿਕ ਹੈ ਉਹਨੂੰ ਦੇਖੋ, ਪਬਲਿਕ ਦਾ ਲੋਸ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਨਹੀਂ ਉਹਨਾਂ ਨੂੰ ਸਮਝਾਉਣੀਆਂ ਪੈਂਦੀਆਂ। ਇਸ ਕਰਕੇ ਉਹ ਕੰਟਰੀਜ਼ ਦਾ ਲੈਵਲ ਵੀ ਬਹੁਤ ਹਾਈ ਹੈ, ਕਿਉਂਕਿ ਜੋ ABC ਹੈ ਉਹ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦੀ ਹੈ ਕਿ ਇਹ ਲੋਕ ਨੇ, ਇਹਨਾਂ ਨਾਲ ਆਪਾਂ ਰਿਸਪੈਕਟ ਨਾਲ ਰਹਿਣਾ ਹੈ, ਰਿਸਪੋਂਸੀਬਿਲਟੀ ਸਾਡੀ ਇਹ ਆ, ਅਤੇ ਇਹ ਸਾਡਾ ਏਰੀਆ, ਇਹਨੂੰ ਅਸੀਂ ਡਿਵੈਲਪ ਕਰਨਾ। ਇਹ ਉਹਨਾਂ ਦੇ ਮਾਇੰਡ ਦੇ ਵਿੱਚ ਪਹਿਲਾਂ ਹੀ ਸੈੱਟ ਹੁੰਦੀਆਂ ਨੇ ਚੀਜ਼ਾਂ, ਤਾਂ ਫਿਰ ਉਹਨਾਂ ਦੀਆਂ ਟ੍ਰੇਨਿੰਗਸ ਦਾ ਲੈਵਲ ਹਾਈ ਹੋ ਜਾਂਦਾ। ਫਿਰ ਉਹਨਾਂ ਨੂੰ ਉਹ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਕਿ ਜਿਨ੍ਹਾਂ ਦਾ ਲੈਵਲ ਹਾਈ ਆ, ਜਿਹਦੇ ਨਾਲ ਜ਼ਿਆਦਾ ਸਿਕਿਉਰਿਟੀ ਇੱਕ ਆਪਣੇ ਸੁਸਾਇਟੀ ਦੀ ਬਣ ਸਕੇ, ਜਿਨ੍ਹਾਂ ਆਪਾਂ ਇੱਕ ਜ਼ਿਆਦਾ ਸੇਫਟੀ ਦੇ ਸਕੀਏ ਆਪਣੇ ਸਿਟੀਜ਼ਨਸ ਨੂੰ। ਫਿਰ ਉਹਨਾਂ ਦੇ ਜਿਹੜੇ ਸੋਚਣ ਦਾ ਢੰਗ ਵੀ ਹਾਈ ਹੋਏਗਾ। ਇਸ ਤਰੀਕੇ ਨਾਲ ਜਿਹੜੀ ਇੱਕ ਪਰਖ ਆ, ਉਹ ਜੇ ਘੱਟ ਏਜ ਦੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਵਿੱਚੋਂ ਬਹੁਤ ਆਸਾਨੀ ਨਾਲ ਹੋ ਜਾਂਦੀ ਆ, ਅਤੇ ਉਹ ਬੱਚੇ ਹੀ ਫਿਰ ਅੱਗੇ ਬਹੁਤ ਵਧੀਆ ਰੋਲ ਪਲੇ ਕਰਦੇ ਆ ਆਫਿਸਰਸ ਦੇ ਰੈਂਕ 'ਤੇ, ਜਿੱਥੇ ਇਹ ਸਿਸਟਮ ਨੂੰ ਅਪਣਾਇਆ ਜਾਂਦਾ। ਜਦੋਂ ਸਾਡੀ ਏਜ ਹੋ ਗਈ ਉਦੋਂ ਤਾਂ ਅਸੀਂ ਮੀਨਜ਼ 2 ਅਤੇ 2 4 2 ਜਾਂ 2 ਇੱਕ ਹੋਰ 11 ਵੀ ਹੁੰਦੇ, ਇੱਕ ਹੋਰ ਇੱਕ 2 ਵੀ ਹੁੰਦੇ ਆ। ਫਿਰ ਤਾਂ ਅਸੀਂ ਆਪਣੀ ਮਰਜ਼ੀ ਨਾਲ ਕਰਦੇ ਹਾਂ ਕਿ ਇੱਥੇ ਇੱਕ ਜਮਾ ਇੱਕ 1+1 ਇੱਥੇ ਆਪਾਂ ਕਹਿ ਦਿੰਦੇ ਹਾਂ 2, ਚੱਲ ਇੱਥੇ ਇੱਦਾਂ ਦੇ ਲੋਕ ਇਹਨਾਂ ਨੂੰ ਕਿਹੜਾ ਪਤਾ, ਇੱਥੇ ਚੱਲ 1 ਔਰ 1 ਹੁੰਦੇ ਆ 11, ਇੱਥੇ ਆਪਾਂ 11 ਕਹਿ ਦਿੰਦੇ ਹਾਂ। ਫਿਰ ਮਾਈਂਡ ਇਹ ਬਣ ਜਾਂਦਾ, ਇੱਕ 'ਤੇ ਇੱਕ 11 ਵੀ ਆਪਾਂ ਕਹਿ ਦਿੰਦੇ ਹਾਂ, ਅਤੇ ਇੱਕ 'ਤੇ ਇੱਕ 2 ਵੀ ਕਹਿ ਦਿੰਦੇ ਹਾਂ। ਇਹ ਜਦੋਂ ਆਪਣੀ ਏਜ ਗਰੋ ਹੁੰਦੀ ਫਿਰ ਆਪਾਂ ਆਪਣਾ ਬੈਨੀਫਿਟ ਦੇਖਦੇ ਹਾਂ ਕਿ ਹੁਣ 2 ਗਈ ਹੈ ਕਿ 11 ਗਈ ਹੈ। ਇਹ ਚੀਜ਼ਾਂ ਫਿਰ ਜਿਹੜੀਆਂ ਵਾ ਮੀਨਜ਼ ਸੁਸਾਇਟੀ ਨੂੰ ਤਾਂ ਥੋੜ੍ਹਾ ਲੋਸ ਇਹ ਚੀਜ਼ਾਂ ਦਾ ਹੁੰਦਾ ਹੀ ਆ, ਕਿ ਜਦੋਂ ਆਪਾਂ ਪਰਸਨਲੀ ਸੋਚਣ ਲੱਗ ਜਾਈਏ, ਆਪਣਾ ਜ਼ਿਆਦਾ ਬੈਨੀਫਿਟ ਸੋਚਣ ਲੱਗ ਜਾਈਏ, ਅਤੇ ਸਾਨੂੰ ਫਿਰ ਜੇ ਦਿਮਾਗ 'ਚੋਂ ਇਹ ਗੱਲ ਨਿਕਲ ਜੇ ਕਿ ਸੁਸਾਇਟੀ ਜ਼ਿਆਦਾ ਇੰਪੋਰਟੈਂਟ ਆ, ਸੁਸਾਇਟੀ ਦੀ ਸੇਫਟੀ ਜ਼ਿਆਦਾ ਇੰਪੋਰਟੈਂਟ ਆ, ਜੇ ਸੁਸਾਇਟੀ ਸੇਫ ਰਹੇਗੀ ਤਾਂ ਹੀ ਅਸੀਂ ਸੇਫ ਰਹਾਂਗੇ। ਜੇ ਇਹ ਗੱਲ ਦਿਮਾਗਾਂ 'ਚੋਂ ਨਿਕਲ ਜਾਣ ਅਤੇ ਫਿਰ ਮੀਨਜ਼ ਜਿਹੜੀ ਸੁਸਾਇਟੀ ਦਾ ਥੋੜ੍ਹਾ ਜਿਹਾ ਲੈਵਲ ਡਾਊਨ ਹੋਏਗਾ ਹੀ ਹੋਏਗਾ। ਅਤੇ ਜੋ ਵੀ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਉਹੀ ਗੱਲ ਹੁੰਦੀ ਹੈ ਕਿ ਇੱਕ 'ਤੇ ਇੱਕ 11 ਕਹਿਣਾ ਹੈ ਕਿ ਇੱਕ 'ਤੇ ਇੱਕ 2 ਕਹਿਣਾ ਹੈ। ਆਪਣੇ ਇੱਥੇ ਬਹੁਤ ਸਾਰੇ ਤੁਸੀਂ ਕਹੋਗੇ ਕਿ ਜਦੋਂ ਜੋਬਸ ਵਿੱਚ ਹਾਇਰਿੰਗ ਹੁੰਦੀ ਆ ਜਾਂ ਅੱਗੇ ਫਰਦਰ ਆਪਾਂ ਰੈਫਰ ਕਰਦੇ ਹਾਂ, ਜਿੱਦਾਂ ਹੁਣ ਆਪਣੀ ਏਜ ਵੀ ਆਪਾਂ ਵੀ ਕਹਿੰਦੇ ਚਲੋ ਆਪਾਂ ਆਮ ਲੋਕ ਹਾਂ, ਆਪਾਂ ਵਿਲੇਜ 'ਚ ਬੈਠੇ ਹਾਂ ਜਾਂ ਸ਼ਹਿਰ 'ਚ ਬੈਠੇ ਹਾਂ, ਕੋਈ ਮੰਨ ਲਓ ਆਸ-ਪਾਸ ਸਾਡੇ ਬੱਚੇ ਨੇ 18 ਸਾਲ ਦੇ ਨੇ ਜਿਹੜੇ ਐਜੂਕੇਟਡ ਨਹੀਂ ਹੈ, ਅਸੀਂ ਹੁਣ ਉਹ ਕਹਿੰਦੇ ਨੇ ਸਾਨੂੰ ਜੀ ਕੰਮ 'ਤੇ ਕਿਤੇ ਲਵਾ ਦਿਓ। ਆਪਾਂ ਫਿਰ ਦੇਖਦੇ ਹਾਂ ਕਿ ਆਪਣੇ ਕੋਲ ਹੁਣ ਮੰਨ ਲਓ ਨੋਨ ਬੰਦੇ ਹੈਗੇ ਕਿ ਕਿਸੇ ਦਾ ਕੋਈ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਲੋਕਲ ਕੰਮ ਹੈ, ਕਿਸੇ ਦੀ ਕੋਈ ਫੈਕਟਰੀ ਹੈ, ਕਿਸੇ ਦਾ ਕੋਈ ਵੇਅਰ ਹਾਊਸ ਹੈ, ਕਿਸੇ ਦਾ ਕੋਈ ਬਿਜ਼ਨਸ ਹੈ, ਅਤੇ ਆਪਾਂ ਕਹਿੰਦੇ ਚਲੋ ਆਪਾਂ ਲਗਵਾ ਸਕਦੇ ਹਾਂ। ਪਰ ਉੱਥੇ ਫਿਰ ਆਪਣੇ ਮਾਇੰਡ 'ਚ ਇਹੀ ਆ ਜਾਂਦਾ ਹੈ ਕਿ ਹੁਣ ਇੱਕ 'ਤੇ ਇੱਕ 2 ਕਹਿਣਾ ਹੈ ਕਿ ਇੱਕ 'ਤੇ ਇੱਕ 11 ਕਹਿਣਾ ਹੈ। ਫਿਰ ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ। ਹੁਣ ਕਿਸੇ ਨੂੰ ਤਾਂ ਆਪਾਂ
1 ਦੇ 1 2 ਕਹੀ ਜਾਂਦੇ, ਕਿਸੇ ਨੂੰ 1 ਦੇ 1 11 ਕਹੀ ਜਾਂਦੇ, ਉਹਦੇ ਨਾਲ ਕੀ ਆ ਫ਼ਰਕ ਬਹੁਤ ਪੈ ਜਾਂਦਾ। ਇਹਦਾ ਮਤਲਬ ਆਪਾਂ ਇਹ ਆ ਕਿ 1 ਦੇ 1 11 ਦਾ 1 ਦੇ 1 2 ਦਾ ਕਿ ਅਸੀਂ ਆਪਣੇ ਜੋ ਥੋਟਸ ਨੇ ਉਹਨਾਂ ਦੇ ਹਿਸਾਬ ਨਾਲ ਹੀ ਫਿਰ ਅਸੀਂ ਕਿਸੇ ਦੂਸਰੇ ਦੀ ਪਰਸਨੈਲਿਟੀ ਨੂੰ ਬਿਆਨ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਮੰਨ ਲਓ ਕਿ ਸਾਨੂੰ ਕੋਈ ਕਾਲ ਕਰਦਾ, ਸਾਡਾ ਫਰੈਂਡ ਕਹਿੰਦਾ ਜੀ ਮੈਨੂੰ ਮੀਨਜ਼ 2-3 ਵਰਕਰਸ ਦੀ ਲੋੜ ਆ। ਉਹਦੀ ਹੁਣ ਜਿਹੜੀ ਮੰਨ ਲਓ ਉਹਦਾ ਕੋਈ ਵਧੀਆ ਮਾਲ ਆ, ਕੋਈ ਪੌਸ਼ ਮਾਲ ਆ, 2-3 ਉਹਦੇ ਸ਼ੋਰੂਮ ਦੇ ਵਿੱਚ, ਉਹਦੇ 'ਚ ਉਹਨੂੰ ਹੁਣ ਬੰਦੇ ਚਾਹੀਦੇ ਨੇ ਜੋ ਉੱਥੇ ਉਹ ਸੰਭਾਲ ਸਕਣ। ਚਾਹੇ ਉੱਥੇ ਉਹ ਜੋ ਨਹੀਂ ਪੜ੍ਹੇ ਲਿਖੇ, ਜਿੱਦਾਂ ਕਹਿ ਲਓ, ਚਾਹੇ ਉੱਥੇ ਉਹ ਥੋੜ੍ਹਾ ਬਹੁਤ ਸਫਾਈ ਦਾ ਕੰਮ ਹੋਵੇ ਜਾਂ ਇੱਕ ਕਿਸੇ ਨੂੰ ਅਟੈਂਡ ਕਰਨ ਦਾ ਕੰਮ ਹੋਵੇ। ਅਤੇ ਉਹ ਇੱਕ ਥੋੜ੍ਹਾ ਜਿਹਾ ਕੀ ਆ, ਥੋੜ੍ਹਾ ਜਿਹਾ ਕੰਮ ਪੌਸ਼ ਹੁੰਦਾ, ਕਿਉਂਕਿ ਤੁਸੀਂ ਇੱਕ ਮਾਲ 'ਚ ਜਾਣਾ, ਡੋਰ ਖੋਲ੍ਹਣਾ ਅਤੇ ਏ ਸੀ ਥੱਲੇ ਰਹਿਣਾ। ਹੁਣ ਜਿਹੜੇ ਬੰਦੇ ਐਜੂਕੇਟਿਡ ਨਹੀਂ ਹੈਗੇ, ਹੁਣ ਉਹਨਾਂ ਨੂੰ ਉੱਥੇ ਹਾਇਰ ਆਪਾਂ ਕਰਵਾਉਣਾ, ਅਤੇ ਉੱਥੇ ਆਪਾਂ ਫਿਰ ਦੇਖਾਂਗੇ ਕਿ ਕਿਹੜੇ ਬੰਦੇ ਨੂੰ ਹਾਇਰ ਕਰਵਾਈਏ ਅਤੇ ਕਿਹੜੇ ਨਾ ਕਰਵਾਈਏ। ਫਿਰ ਸਾਡੀ ਪਰਖ ਜਿਹੜੀ ਸਾਡੀ ਈਗੋ ਦੇ ਬੇਸ 'ਤੇ ਹੋ ਜਾਂਦੀ। ਅਸੀਂ ਆਪਣੀ ਈਗੋ ਦੇ ਹਿਸਾਬ ਨਾਲ ਚੱਲਦੇ ਹਾਂ, ਕਹਿੰਦੇ ਯਾਰ ਆਹ ਬੰਦਾ ਜਿਹੜਾ ਇਹ ਬੰਦਾ ਤਾਂ ਇੰਟੈਲੀਜੈਂਟ ਜ਼ਿਆਦਾ ਆ, ਨਹੀਂ ਇਹਨੂੰ ਰਹਿਣ ਦਿਓ। ਇਹ ਜੇ ਆਪਾਂ ਇਹਨੂੰ ਜੇ ਥੋੜ੍ਹਾ ਜਿਹਾ ਉੱਥੇ ਰਖਵਾ ਵੀ ਦਿੱਤਾ ਅਤੇ ਇਹਨੇ ਪਤਾ ਨਹੀਂ, ਇਹਨੇ ਸਾਨੂੰ ਪੁੱਛਣਾ ਨਹੀਂ। ਜਿੱਦਾਂ ਆਪਣੇ ਸਾਡੇ ਮਾਈਂਡ ਦੇ ਆਈਡੀਏ ਹੁੰਦੇ ਆ, ਕੋਈ ਇਹ ਸੱਚ ਨਹੀਂ ਹੁੰਦੀਆਂ ਗੱਲਾਂ। ਅਤੇ ਆਹ ਬੰਦਾ ਚਲੋ ਠੀਕ ਆ, ਇਹਨੂੰ ਆਪਾਂ ਰਖਵਾ ਦਿੰਦੇ ਹਾਂ। ਹੁਣ ਜਿਹੜੇ ਬੰਦੇ ਤਾਂ ਇੰਟੈਲੀਜੈਂਟ ਆ ਉਹ ਫਿਰ ਥੱਲੇ ਰਹਿ ਜਾਂਦੇ ਨੇ, ਜਿਹੜੇ ਬੰਦੇ ਥੋੜ੍ਹੇ ਜਿਹੇ ਨਹੀਂ ਇੰਟੈਲੀਜੈਂਟ ਆ ਉਹ ਫਿਰ ਇੱਦਾਂ ਆਪਾਂ ਕਿਤੇ ਨਾ ਕਿਤੇ ਉਹਨੂੰ ਸੈਟਲਡ ਕਰਾ ਦਿੰਦੇ ਹਾਂ। ਅਤੇ ਪਰ ਫਿਰ ਉਹਦਾ ਸੁਸਾਇਟੀ 'ਤੇ ਬਹੁਤ ਅਸਰ ਪੈਂਦਾ। ਜਿਹੜਾ ਆਪਾਂ ਕਹਿੰਦੇ ਯਾਰ ਉਹ ਬੰਦਾ ਦਿਮਾਗੀ ਆ, ਪੜ੍ਹਿਆ ਲਿਖਿਆ ਵੀ ਨਹੀਂ, ਉਹਨੂੰ ਜੇ ਕੋਈ ਹੁਣ ਜੋਬ ਨਾ ਦੇਵੇ ਅਤੇ ਫਿਰ ਉਹ ਸਾਰੀ ਸੁਸਾਇਟੀ 'ਤੇ ਫ਼ਰਕ ਪਏਗਾ। ਸਾਰੇ ਹੀ ਸੋਚਣਗੇ ਕਿ ਇੱਥੇ ਤਾਂ ਜਿਹੜਾ ਬੰਦਾ ਜ਼ਿਆਦਾ ਸਮਝਦਾਰ ਸੀ ਉਹਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਫਿਰ ਕੀ ਹੋਏਗਾ? ਫਿਰ ਕੀ ਹੈ, ਜਿੰਨੇ ਵੀ ਟੀਨਏਜਰਸ ਨੇ ਉਹਨਾਂ ਨੂੰ ਇਹ ਗੱਲਾਂ ਸੁਣਨ ਨੂੰ ਮਿਲਣਗੀਆਂ ਅਤੇ ਉਹਨਾਂ ਦੇ ਵਿੱਚੋਂ ਸਮਝਦਾਰੀ ਤੋਂ ਉਹ ਦੂਰ ਹੁੰਦੇ ਜਾਣਗੇ। ਉਹਨਾਂ ਦੇ ਹੈਬਿਟ 'ਚ ਚੇਂਜ ਆਏਗਾ, ਕਿਉਂਕਿ ਉਹ ਇਮੋਸ਼ਨਲੀ ਉਹਨਾਂ ਦਾ ਇੱਕ ਥੋੜ੍ਹਾ ਜਿਹਾ ਦਬਾਅ ਬਣ ਜਾਏਗਾ। ਜੇ ਕੋਈ ਉਹ ਸਮਝਦਾਰੀ ਵਾਲੀ ਗੱਲ ਵੀ ਕਰਨਗੇ ਨਾ, ਅਤੇ ਆਸ-ਪਾਸ ਲੋਕ ਖੜ੍ਹੇ ਕਹਿ ਦੇਣਗੇ ਕਿ ਲੈ ਉਹਨੇ ਕੀ ਸਮਝਦਾਰੀ ਤੋਂ ਲੈ ਲਿਆ, ਜਿਹੜਾ ਤੂੰ ਹੁਣ ਸਮਝਦਾਰੀ ਦੀਆਂ ਗੱਲਾਂ ਕਰ ਰਿਹਾ। ਫਿਰ ਉਹ ਇੱਕ ਹਿੱਟ ਹੋ ਜਾਂਦਾ ਬੰਦਾ ਇਮੋਸ਼ਨਲੀ। ਫਿਰ ਉਹ ਇੱਕ ਤੁਸੀਂ ਕਹਿ ਲਓ ਕਿ ਚੇਨ ਬਣ ਜਾਂਦੀ ਆ, ਅਤੇ ਫਿਰ ਬੰਦਾ ਫਿਰ ਸਮਝਦਾਰੀ ਤੋਂ ਜਦੋਂ ਦੂਰ ਹੋਣ ਲੱਗ ਪੈਂਦੇ ਆ ਟੀਨਏਜਰਸ। ਜੇ ਸਮਝਦਾਰ ਲੋਕਾਂ ਨੂੰ ਇੱਕ ਆਪਾਂ ਜੋਬ ਜਿਹੜੀ ਚੰਗੀ ਮਿਲਣੀ ਚਾਹੀਦੀ ਉਹਦੇ ਹਿਸਾਬ ਨਾਲ ਉਹ ਆਪਾਂ ਉਹਨਾਂ ਨੂੰ ਨਾ ਦਈਏ। ਹੁਣ ਜੋ ਬੰਦੇ ਇੱਧਰ ਉੱਧਰ ਫਿਰਨ ਵਾਲੇ ਸੀ, ਇੱਕ ਦੀ ਚੁਗਲੀ ਇੱਧਰ ਲਾ, ਉੱਧਰੋਂ ਗੱਲ ਸੁਣ ਉੱਧਰ, ਉਹ ਬੰਦਿਆਂ ਨੂੰ ਹੁਣ ਮੀਨਜ਼ ਵਧੀਆ ਕੋਈ ਕਹਿ ਲਓ ਕਿ ਜਿਹੜੇ ਨਹੀਂ ਐਜੂਕੇਟਡ, ਕਿਤੇ ਸ਼ੋਅਰੂਮ ਦੇ ਵਿੱਚ, ਕਿ ਸ਼ੋਪ ਦੇ ਵਿੱਚ, ਅਤੇ ਉੱਥੇ ਫਿਰ ਉਹਨਾਂ ਦਾ ਟੀਨਏਜਰਸ ਦਾ ਮਾਈਂਡ ਇਹੀ ਜਾਂਦਾ ਹੈ ਕਿ ਹੁਣ ਇਹ ਬੰਦਿਆਂ ਨੂੰ ਤਾਂ ਮਿਲ ਗਈ, ਅਤੇ ਉਹ ਫਿਰ ਉਹਨਾਂ ਨਾਲ ਅਟੈਚਮੈਂਟਸ, ਉਹਨਾਂ ਦੇ ਇਮੋਸ਼ਨਲੀ ਬੰਦਾ ਅਟੈਚ ਹੁੰਦਾ, ਅਤੇ ਜਿਹੜੇ ਫਿਰ ਟੀਨਏਜਰਸ ਉਸ ਤਰ੍ਹਾਂ ਦੇ ਬਣਨੇ ਸ਼ੁਰੂ ਹੋ ਜਾਂਦੇ ਨੇ। ਉਹ ਵੀ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ। ਹੁਣ ਉਹ ਸਾਰੇ ਤਾਂ ਉਹ ਜਿੱਦਾਂ ਕਹਿ ਲਓ ਕਿ ਜੋ ਉਹਨਾਂ ਨੂੰ ਜੋਬ ਮਿਲਦੀ ਉਹ ਲੱਗ ਨਹੀਂ ਸਕਦੇ, ਪਰ ਇੱਕ ਸਮਾਜ ਦੀ ਜਿਹੜੀ ਆ ਬਣਤਰ ਆ ਉਹ ਖਰਾਬ ਹੋ ਜਾਂਦੀ ਆ ਬਿਲਕੁਲ ਹੀ ਥੋੜ੍ਹਾ ਜਿਹਾ ਕੰਮ ਆਪਣੀ ਈਗੋ ਨਾਲ ਕੀਤਿਆਂ। ਚਾਹੇ ਉਹ ਇੱਕ ਆਮ ਬੰਦਾ ਹੀ ਕਰਦੇ, ਕੋਈ ਵੱਡੇ ਜਿਹੜੇ ਅਹੁਦੇਦਾਰਾਂ ਦਾ ਤਾਂ ਇੱਥੇ ਕੋਈ ਰੋਲ ਹੀ ਨਹੀਂ ਹੈ। ਆਮ ਬੰਦੇ ਦਾ ਵੀ ਜਿਹੜਾ ਇੱਕ ਕੀਤਾ ਹੋਇਆ ਕੰਮ ਆ ਉਹ ਵੀ ਸੁਸਾਇਟੀ ਨੂੰ ਡਿਸਟੋਰਟ ਕਰ ਦਿੰਦਾ, ਸੁਸਾਇਟੀ ਨੂੰ ਇੱਕਦਮ ਜਿੱਦਾਂ ਕਹਿ ਲਓ ਕਿ ਉਸ ਲੈਵਲ ਵੱਲ ਨੂੰ ਮੋੜ ਦਿੰਦਾ, ਉਸ ਰਾਹ ਵੱਲ ਨੂੰ ਮੋੜ ਦਿੰਦਾ ਜਿੱਥੇ ਸਿਰਫ ਅਤੇ ਸਿਰਫ ਹਨੇਰਾ। ਇਹ ਹੁੰਦੀ ਦੇਖੋ ਜੋ ਪਰਖ ਆਪਾਂ ਜਿਹੜੀ ਸਾਡੀ ਕੀਤੀ ਜਾਂਦੀ ਆ, ਪਰਖ ਹੀ ਸਾਨੂੰ ਮੀਨਜ਼ ਇਹ ਚੀਜ਼ਾਂ ਵੱਲ ਲੈ ਕੇ ਜਾਂਦੀ ਆ ਕਿ ਮੀਨਜ਼ ਕਿਸ ਬੰਦੇ ਨੂੰ ਕੀ ਅਸੀਂ ਦਈਏ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਮਜ਼ਬੂਤ ਹੋਣ ਦੀ ਲੋੜ ਆ। ਜੇ ਕੋਈ ਬੰਦਾ ਥੋੜ੍ਹਾ ਜਿਹਾ ਸੂਝਵਾਨ ਆ ਅਤੇ ਸਾਨੂੰ ਉਹਦੀਆਂ ਗੱਲਾਂ ਦਾ ਕੋਈ ਗੁੱਸਾ ਨਹੀਂ ਕਰਨਾ ਚਾਹੀਦਾ। ਸਾਨੂੰ ਇਹ ਦੇਖਣਾ ਚਾਹੀਦਾ ਕਿ ਜੇ ਅਸੀਂ ਸੂਝਵਾਨ ਨੂੰ ਕਿਤੇ ਚੰਗੀ ਜਗ੍ਹਾ 'ਤੇ ਜੋਬ 'ਤੇ ਲਗਵਾਇਆ ਜਾਂ ਚੰਗੀ ਜਗ੍ਹਾ 'ਤੇ ਕੋਈ ਸੈਟਲਡ ਕਰਵਾਤਾ, ਅਤੇ ਸੂਝਵਾਨ ਬੰਦੇ ਨੂੰ ਦੇਖ ਕੇ ਜਿਹੜੇ ਟੀਨਏਜਰਸ ਨੇ ਉਹ ਵੀ ਸੂਝਵਾਨ ਬਣਨਗੇ, ਉਹਨਾਂ 'ਚ ਤੁਹਾਡੇ ਬੱਚੇ ਵੀ ਹੋਣਗੇ, ਅਤੇ ਉਹ ਵੀ ਸੂਝਵਾਨ ਬਣਨਗੇ। ਜੇ ਤੁਸੀਂ ਇੱਕ ਨੂੰ ਕਿਸੇ ਨੂੰ ਛੋਟੀ ਜਿਹੀ ਜੋਬ ਇੱਕ ਦੁਕਾਨ 'ਤੇ ਦੇ ਦਿੱਤੀ ਜਿੱਥੇ AC ਚੱਲਦਾ, ਅਤੇ ਉਹਨੂੰ ਦੇਖ ਕੇ ਜਦੋਂ ਥੱਲੇ ਵਾਲਿਆਂ 'ਚ ਕੌਨਫੀਡੈਂਸ ਵਧੇਗਾ ਅਤੇ ਉਹਨਾਂ 'ਚ ਆਪਣੇ ਜਿਹੜੇ ਸਾਰੇ ਲੋਕ ਜਿਹੜੇ ਉਹਨਾਂ ਦੇ ਵੀ ਬੱਚੇ ਨੇ ਉਹ ਵੀ ਸ਼ਾਮਲ ਹੋਣਗੇ, ਅਤੇ ਉਹ ਉਦੋਂ ਵੀ ਉੱਪਰਲੀਆਂ ਜੋਬਸ 'ਤੇ ਪਹੁੰਚਣਗੇ।
ਇਹ ਗੱਲ ਦਾ ਧਿਆਨ ਦੇਣਾ ਹੁੰਦਾ ਕਿ ਜਦੋਂ ਆਪਾਂ ਕੁਝ ਚੰਗਾ ਕਰਦੇ ਹਾਂ ਤੇ ਉਹ ਜਿਹੜਾ ਵਾਪਸ ਸਾਨੂੰ ਰਿਟਰਨ ਮਿਲ ਜਾਂਦਾ, ਚੰਗਾ ਹੀ ਮਿਲ ਜਾਂਦਾ। ਜਿਸ ਤਰ੍ਹਾਂ ਆਪਾਂ ਉਹਨਾਂ ਗੱਲ ਕੀਤੀ ਹੈ, ਜੇ ਅਸੀਂ ਕਿਸੇ ਦਾ ਥੋੜ੍ਹਾ ਬਹੁਤ ਮਾੜਾ ਸੋਚ ਲਈਏ, ਚਾਹੇ ਉਹ ਕਿਸੇ ਨੂੰ ਕੁਛ ਨਾ ਪਤਾ ਲੱਗੇ ਮਾੜਾ ਸੋਚਣ ਦਾ, ਅੰਦਰ ਹੀ ਸੋਚ ਲਈਏ, ਇੰਟੈਲੀਜੈਂਟ ਜਿੱਦਾਂ ਆਪਾਂ ਹੁੰਦੇ ਹੈਗੇ, ਇਹਦਾ ਕਿਹੜਾ ਕਿਸੇ ਨੂੰ ਪਤਾ ਲੱਗਣਾ ਗੱਲ ਦਾ, ਚਾਹੇ ਬਿਲਕੁਲ ਕਿਸੇ ਨੂੰ ਵੀ ਨਾ ਦੱਸੀਏ, ਤੇ ਪਰ ਉਹਦਾ ਆਪਾਂ ਕੋਈ ਨਾ ਕੋਈ ਐਕਸ਼ਨ ਜਿਹੜਾ ਆਪਾਂ ਕਰਦੇ ਹਾਂ ਸੁਸਾਇਟੀ, ਛੋਟਾ ਜਿਹਾ ਵੀ ਐਕਸ਼ਨ ਹੁੰਦਾ, ਚਾਹੇ ਉਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ, ਕਿਸੇ ਦਾ ਫਾਇਦਾ ਹੀ ਹੋ ਜੇ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਉਸ ਲੈਵਲ ਤੋਂ ਜਿਹੜੇ ਬੱਚੇ ਆਪਾਂ ਛੱਡਤੇ ਸੂਝਵਾਨ, ਤੇ ਹੋਰ ਆਪਣੀ ਮਰਜ਼ੀ ਨਾਲ ਆਪਾਂ ਕਿਸੇ ਨੂੰ ਸੈੱਟ ਕਰਵਾਤਾ ਕਿਸੇ ਪਾਸੇ, ਤੇ ਉਹਦੇ ਨਾਲ ਦੇਖੋ ਜਿਹੜੇ ਪੂਰੀ ਚੇਨ ਜਿਹੜੀ ਆ ਇੱਕ ਟੀਨਏਜਰ ਦੀ ਖਰਾਬ ਹੋ ਜਾਂਦੀ ਹੈ। ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਸਮਝਣੀਆਂ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਆਉਣ ਵਾਲੇ ਜਿਹੜੇ 10 ਸਾਲਾਂ ਦੇ ਵਿੱਚ ਅਸੀਂ ਡਿਵੈਲਪਮੈਂਟ ਵੱਲ ਜਾਈਏ, ਤੇ ਸਾਡਾ ਕੰਟਰੀ ਵੀ ਇੱਕ ਸਮਝਦਾਰ ਜਿੱਦਾਂ ਹੁੰਦੇ ਨੇ, ਕੰਟਰੀ ਇੱਕ ਜਿੱਥੇ ਸਭ ਕੁਛ ਵਧੀਆ ਹੁੰਦਾ, ਕਿਸੇ ਨੂੰ ਕੁਛ ਸਮਝਾਉਣ ਦੀ ਲੋੜ ਨਹੀਂ ਪੈਂਦੀ, ਤੇ ਜੇ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਪਵੇ ਤਾਂ ਇੰਟੈਲੀਜੈਂਟ ਉੱਪਰ ਹੁੰਦੇ ਨੇ, ਤੇ ਜਿਹੜਾ ਇਨਫਰਾਸਟਰਕਚਰ ਵਗੈਰਾ ਤਾਂ ਫਿਰ ਆਪਣੇ ਆਪ ਹੀ ਉਹ ਠੀਕ ਹੋ ਜਾਂਦਾ। ਜੇ ਤੁਸੀਂ ਇਹ ਦੇਖਣਾ ਕਿ ਇਨਫਰਾਸਟਰਕਚਰ ਆਪਣੇ ਆਪ ਕਿੱਦਾਂ ਠੀਕ ਹੁੰਦਾ, ਜਿਸ ਤਰ੍ਹਾਂ ਤੁਸੀਂ ਹੁਣ ਅੱਜ ਦੇਖ ਲਓ ਆਪਣੇ ਘਰ ਬਣੇ ਹੋਏ ਜਿੰਨੇ ਵੀ ਆਪਣੇ ਵਿਲੇਜ ਨੇ ਪੰਜਾਬ ਦੇ, ਇੱਥੇ ਹੁਣ ਜਿਹੜੇ ਘਰ ਨੇ ਇਹ ਸਿਟੀਜ਼ ਦੇ ਤੋਂ ਵੀ ਜ਼ਿਆਦਾ ਵਧੀਆ ਨੇ। ਕਿਉਂ ਵਧੀਆ ਨੇ? ਸਿਰਫ ਇੱਕ ਜਿਹੜੇ ਬੱਚੇ ਸੀ ਉਹ ਪੜ੍ਹ ਲਿਖ ਗਏ, ਉਹ ਫੋਰਨ ਕੰਟਰੀਜ਼ 'ਚ ਚਲੇ ਗਏ, ਉੱਥੋਂ ਵੀ ਉਹਨਾਂ ਨੇ ਐਜੂਕੇਸ਼ਨ ਹਾਸਲ ਕੀਤੀ, ਸਿਰਫ ਇੰਨੇ ਕੁ ਨਾਲ ਹੀ, ਸਿਰਫ ਇੰਨਾ ਕੰਮ ਹੀ ਕੀਤਾ। ਇਹ ਨਹੀਂ ਗਾ ਕਿ ਉਹਨਾਂ ਨੇ ਉੱਥੋਂ ਕੋਈ ਲੱਖਾਂ ਰੁਪਏ ਇੱਥੇ ਭੇਜਦੇ। ਪੈਸਾ ਤਾਂ ਇੱਥੇ ਜਿਹੜੇ ਆਪਣੇ ਫਾਰਮਿੰਗ ਵਾਲੇ ਬੰਦੇ ਆ, ਉਹ ਇੰਨੀ ਮਿਹਨਤ ਹੁੰਦੀ ਉਹਨਾਂ ਦੀ ਦਿਨ ਰਾਤ ਦੀ, ਪੈਸਾ ਤਾਂ ਉਹ ਆਪਣਾ ਇਹਨਾਂ ਕੋਲ ਹੁੰਦਾ ਹੀ ਆ, ਕਿ ਉਹ ਫਾਲਤੂ ਖਰਚੇ ਵੀ ਨਹੀਂ ਹੁੰਦੇ ਉਹਨਾਂ ਦੇ, ਕੋਈ ਇੱਦਾਂ ਕੋਈ ਵੱਡੀਆਂ ਗੱਡੀਆਂ 'ਚ ਨਹੀਂ ਜਾਂਦੇ ਕਿ ਇੱਦਾਂ ਜੇ ਇਕੱਠੇ ਹੀ ਪੈਸੇ ਆਪਾਂ ਖ਼ਤਮ ਕਰ ਦਈਏ। ਕੋਈ ਲੋਨ ਲਾਣ ਵੀ ਐਡੇ ਉਹ ਨਹੀਂ ਲੈਂਦੇ, ਲੋਨ ਵੀ ਉਹ ਖੇਤੀ ਦੇ ਹੁੰਦੇ ਨੇ ਜੇ ਕੋਈ ਖਾਸ ਲੋੜ ਹੋਵੇ। ਅਤੇ ਉਹ ਪਰ ਜਿਹੜੇ ਸਾਡੇ ਸੇਵਿੰਗਸ ਹੁੰਦੀਆਂ ਨੇ ਉਹ ਆਪਾਂ ਉੱਥੇ ਹੀ, ਜਿਹੜਾ ਸਮਝਦਾਰ ਬੰਦਾ ਸੇਵਿੰਗਸ ਜਿਹੜੀਆਂ ਖਰਚ ਕਰਦਾ ਜਿੱਥੇ ਕੋਈ ਸਾਨੂੰ ਥੋੜ੍ਹਾ ਜਿਹਾ ਅੱਗੇ ਚਾਨਣ ਦਿਸੇ। ਜਦੋਂ ਆਪਾਂ ਦੇਖਿਆ ਕਿ ਬੱਚੇ ਪੜ੍ਹ ਲਿਖ ਗਏ, ਅੱਗੇ ਸੈਟਲਡ ਹੋ ਰਹੇ ਨੇ, ਮਿਹਨਤ ਵੱਲ ਵੱਧ ਰਹੇ ਨੇ, ਅਤੇ ਜਿਹੜੇ ਸਾਡੇ ਪੈਸੇ ਹੁੰਦੇ ਨੇ ਸੇਵਿੰਗ 'ਚ, ਸਾਡੇ ਜਿਹੜੇ ਮਦਰ ਫਾਦਰ ਕੋਲ, ਉਹ ਆਟੋਮੈਟਿਕਲੀ ਕੁਛ ਨਾ ਕੁਛ ਉਹ ਚੰਗਾ ਇਨਫਰਾਸਟਰਕਚਰ ਬਣਾ ਦਿੰਦੇ ਨੇ। ਇਸ ਤਰ੍ਹਾਂ ਮੀਨਜ਼ ਸਾਰਿਆਂ ਨਾਲ ਹੀ ਹੁੰਦਾ, ਜਿੰਨੇ ਵੀ ਆਪਣੇ, ਚਾਹੇ ਉਹ ਫਾਰਮਿੰਗ ਦੀ ਆਪਾਂ ਚਲੋ ਗੱਲ ਕਰਦੇ, ਕਿਉਂਕਿ ਆਪਾਂ ਵਿਲੇਜ 'ਚ ਬੈਠੇ ਹਾਂ। ਜੇ ਆਪਾਂ ਕਿਸੇ ਬਿਜ਼ਨਸ ਦੀ ਵੀ ਗੱਲ ਕਰੀਏ, ਬਿਜ਼ਨਸਮੈਨ ਵੀ ਹੈ, ਉਹਨਾਂ ਦੇ ਵੀ ਮਦਰ ਫਾਦਰ ਹੁੰਦੇ ਨੇ, ਉਹ ਵੀ ਉਦੋਂ ਹੀ ਕੋਈ ਚੰਗਾ ਇਨਫਰਾਸਟਰਕਚਰ ਖੜ੍ਹਾ ਕਰਨਗੇ ਜੇ ਉਹਨਾਂ ਦੇ ਬੱਚੇ ਅੱਗੇ ਕੁਛ ਚੰਗਾ ਕਰ ਰਹੇ ਨੇ, ਫਿਰ ਉਹਨਾਂ 'ਚ ਹੌਸਲਾ ਬਣ ਜਾਂਦਾ। ਫਿਰ ਉਸ ਨੂੰ ਆਪਾਂ ਕਹਿੰਦੇ ਕਿ ਆਪਣੇ ਆਪ ਹੀ ਚੀਜ਼ਾਂ ਬਣ ਜਾਂਦੀਆਂ ਨੇ। ਬਸ ਅੱਗੇ ਜਿਹੜੇ ਸਾਡੇ ਟੀਨਏਜਰਸ ਆ ਉਹਨਾਂ ਨੂੰ ਨਹੀਂ ਆਪਾਂ ਸੰਭਾਲਣਾ ਹੁੰਦਾ, ਉਹਨਾਂ ਨੂੰ ਸੰਭਾਲਣ ਵਾਸਤੇ ਬਸ ਉੱਥੇ ਕਲਿੱਕ ਕਰਨਾ ਪੈਂਦਾ ਜਿੱਥੋਂ ਉਹਨਾਂ ਵਾਸਤੇ ਇੱਕ ਚੰਗਾ ਰਸਤਾ ਆ ਜਾਏ। ਕਿਤੇ ਉੱਥੇ ਨਾ ਆਪਾਂ ਕਲਿੱਕ ਕਰ ਦਈਏ ਜਿੱਥੋਂ ਰਸਤਾ ਮਾੜਾ ਆ ਜਾਏ, ਚਾਹੇ ਉਹ ਆਪਾਂ ਚੰਗਾ ਕੰਮ ਕਰਕੇ ਹੀ। ਮੀਨਜ਼ ਹੁੰਦਾ ਇਸ ਤਰ੍ਹਾਂ ਹੀ ਆ ਕਿ ਆਪਾਂ ਕਈ ਵਾਰ ਸ਼ੋਅ ਆਫ ਕਰਦੇ ਹਾਂ ਕਿ ਅਸੀਂ ਬੜੇ ਚੰਗੇ ਕੰਮ ਕਰਦੇ ਹਾਂ, ਪਰ ਅਸੀਂ ਉੱਪਰ ਉਹਨਾਂ ਨੂੰ ਚੱਕ ਦਿੰਦੇ ਹਾਂ, ਅਤੇ ਜਿਨ੍ਹਾਂ ਦੇ ਕਰਕੇ ਜਿਹੜੇ ਸੂਝਵਾਨ ਬੰਦਿਆਂ 'ਤੇ ਇਫੈਕਟ ਪੈ ਜਾਂਦਾ, ਸੂਝਵਾਨ ਬੱਚਿਆਂ ਨੂੰ ਕੋਈ ਪੁੱਛਦਾ ਨਹੀਂ, ਅਤੇ ਉਹ ਗਲੀਆਂ 'ਚ ਫਿਰਦੇ ਰਹਿ ਜਾਂਦੇ ਨੇ, ਅਤੇ ਉਹਨਾਂ ਨੂੰ ਦੇਖ ਕੇ ਫਿਰ ਲੋਕ ਜਿਹੜੇ ਆਪਣੇ ਟੀਨਏਜਰਸ ਨੇ ਉਹ ਸਟੱਡੀ ਤੋਂ ਦੂਰ ਹੋ ਜਾਂਦੇ ਨੇ, ਅਤੇ ਫਿਰ ਸਟੱਡੀ ਤੋਂ ਦੂਰ ਹੋ ਕੇ ਤਾਂ ਫਿਰ ਉਹ ਸੁਸਾਇਟੀ ਨੂੰ ਕਿਸ ਤਰ੍ਹਾਂ ਡਿਵੈਲਪ ਕਰ ਸਕਦੇ ਨੇ। ਇਸ ਤਰ੍ਹਾਂ ਕਿ ਜੋ ਬੱਚੇ ਜਿਸ ਚੀਜ਼ ਦੇ ਲਾਇਕ ਹੈ, ਜਿਹੜੇ ਸੂਝਵਾਨ ਨੇ, ਉਹਨਾਂ ਨੂੰ ਵਧੀਆ ਇੱਕ ਇਸ ਤਰ੍ਹਾਂ ਦੀਆਂ ਜੋਬਸ 'ਤੇ ਹੀ ਲਾਉਣਾ ਚਾਹੀਦਾ ਹੈ, ਜਿੱਥੇ ਥੱਲੇ ਵਾਲੇ ਬੱਚਿਆਂ ਨੂੰ ਵੀ ਹੌਸਲਾ ਮਿਲੇ, ਹਾਂ ਇਹ ਬੱਚਾ ਦਿਮਾਗ ਵਾਲਾ ਸੀ, ਇਹਨੂੰ ਚੰਗੀ ਜੋਬ ਮਿਲੀ। ਇਹ ਉਹਨਾਂ ਵਾਸਤੇ ਆਪਾਂ ਗੱਲ ਕਰ ਰਹੇ ਹਾਂ ਜਿਹੜੇ ਨਹੀਂ ਪੜ੍ਹੇ ਲਿਖੇ। ਚਲੋ ਜਿਹੜੇ ਉਸ ਤੋਂ ਬਾਅਦ ਪੜ੍ਹਦੇ ਲਿਖਦੇ ਨੇ, ਉਸ ਦੇ ਵਿੱਚ ਵੀ ਬਹੁਤ ਚੰਗੇ ਵਧੀਆ ਹੁੰਦੇ ਨੇ ਬੱਚੇ, ਉਹਨਾਂ ਦੀ ਵੀ ਕੇਅਰ ਕਰਨੀ ਜ਼ਰੂਰੀ ਹੈ। ਇਹ ਵੀ ਨਹੀਂ, ਉਹਦੇ ਵਿੱਚ ਵੀ ਨਹੀਂ ਸਾਨੂੰ ਪੂਰਾ ਐਫਰਟ ਕਰਨਾ ਪਏਗਾ ਜੇ ਅਸੀਂ ਸਮਾਜ ਨੂੰ ਬਣਾਉਣਾ ਚਾਹੁੰਦੇ ਹਾਂ। ਇੰਝ ਨਹੀਂ ਆਪਾਂ ਕਹਿ ਸਕਦੇ ਕਿ ਸਾਨੂੰ ਨਹੀਂ ਪਤਾ, ਸਾਡੀ ਨਹੀਂ ਜ਼ਿੰਮੇਵਾਰੀ, ਸਾਡਾ ਤਾਂ ਇੰਨਾ ਹੀ ਕੰਮ ਸੀ। ਇਹ ਗੱਲਾਂ ਨਹੀਂ, ਇਹ ਗੈਰ ਜ਼ਿੰਮੇਵਾਰ ਲੋਕ ਗੱਲਾਂ ਕਰਦੇ ਨੇ ਇਸ ਤਰੀਆਂ, ਅਤੇ ਉਹਨਾਂ ਦਾ ਸਮਾਜ ਵੀ ਨਹੀਂ ਬਣਦਾ ਫਿਰ। ਕਿ ਸਾਰਿਆਂ ਦਾ ਜਿਹੜਾ ਇੱਕ ਰਿਸਪੋਂਸੀਬਿਲਟੀ ਨਾਲ ਜੋ ਵੀ ਜਿੱਥੋਂ ਤੱਕ ਆਪਣੀ ਅਪਰੋਚ ਹੈ ਉੱਥੋਂ ਤੱਕ ਸਭ ਠੀਕ ਕਰਨਾ ਚਾਹੀਦਾ, ਅਤੇ ਇੱਕ ਸਾਨੂੰ ਪਰਖ ਕਰਕੇ ਦੇਖ ਕੇ ਉਸ ਹਿਸਾਬ ਨਾਲ ਹੀ ਸਭ ਨੂੰ ਰੱਖਣਾ ਚਾਹੀਦਾ। ਐਵੇਂ ਕਿਸੇ ਨੂੰ ਬੁਰਾ ਨਹੀਂ ਕਹਿ ਦੇਣਾ ਚਾਹੀਦਾ, ਐਵੇਂ ਕਿਸੇ ਨੂੰ ਆਪਾਂ ਉੱਪਰ ਨਹੀਂ, ਜਿੱਦਾਂ ਕਹਿ ਲਓ ਕਿ ਮੀਨਜ਼ ਜਿਹਦੇ ਕੋਲ ਨੌਲੇਜ ਨਹੀਂ ਉਹਨੂੰ ਆਪਾਂ ਉੱਪਰ ਦੇ ਉੱਪਰ ਹੀ ਇੱਦਾਂ ਚੱਕੀ ਜਾਈਏ,
ਅਖੀਰ ਉਹਦਾ ਵੀ ਨੁਕਸਾਨ ਹੋ ਜੇ, ਉੱਥੇ ਉਹ ਇਸ ਤਰ੍ਹਾਂ ਦੇ ਲੈਵਲ 'ਤੇ ਪਹੁੰਚ ਜੇ ਜਿੱਥੇ ਸਾਰੇ ਨੌਲੇਜ ਵਾਲੇ ਬੈਠੇ ਆ, ਫਿਰ ਉਹਨੂੰ ਇੱਕ ਬੇਇੱਜ਼ਤੀ ਸਹਾਰਨੀ ਪਵੇ। ਇਸ ਕਰਕੇ ਜਿੰਨੀ ਜਿਹਦੀ ਨੌਲੇਜ ਆ ਉਨੀ ਥਾਂ 'ਤੇ ਉਸ ਲੈਵਲ 'ਤੇ ਉਹਨੂੰ ਰੱਖੋ, ਤਾਂ ਕਿ ਉਹਦੀ ਵੀ ਜ਼ਿੰਦਗੀ ਦੀ ਖੁਸ਼ੀ ਬਣੀ ਰਹੇ, ਸਾਰਿਆਂ ਦੀ ਜ਼ਿੰਦਗੀ ਦੀ ਖੁਸ਼ੀ ਬਣੀ ਰਹੇ, ਅਤੇ ਸਾਡੀ ਸੁਸਾਇਟੀ ਹੈ ਡਿਵੈਲਪਮੈਂਟ ਵੱਲ ਜਾਏ। ਇਸ ਤਰ੍ਹਾਂ ਹੀ ਅੱਜ ਆਪਾਂ ਗੱਲ ਕਰਦੇ ਹਾਂ। ਜੇ ਆਪਾਂ ਥੋੜ੍ਹਾ ਜਿਹਾ ਪਰਖ 'ਤੇ ਗੱਲ ਕੀਤੀ, ਅਤੇ ਤੁਸੀਂ ਆਪਣਾ ਕਮੈਂਟ ਕਰਕੇ ਦੱਸ ਸਕਦੇ ਆ, ਅਤੇ ਆਪਣੇ ਵਿਚਾਰ ਕਿਸ ਤਰ੍ਹਾਂ ਸੀ। ਅਤੇ ਕੱਲ੍ਹ ਫਿਰ ਕੁਛ ਨਾ ਕੁਛ ਵਧੀਆ ਟੋਪਿਕ ਲੈ ਕੇ ਆਵਾਂਗੇ। ਅਤੇ ਅੱਜ ਆਪਣਾ ਇੰਟਰਨੈਟ ਚੱਲ ਪਿਆ, ਚਲੋ ਇਹਦਾ ਬਹੁਤ ਬਹੁਤ ਥੈਂਕ ਯੂ, ਕਿਉਂਕਿ ਪਹਿਲਾਂ ਮੈਂ ਆਪਣਾ ਜਿਹੜਾ ਮੋਬਾਈਲ ਦਾ ਇੰਟਰਨੈਟ ਯੂਜ਼ ਕਰਕੇ ਥੋੜ੍ਹਾ ਜਿਹਾ ਇੰਟਰੋਡਕਸ਼ਨ ਪਾਉਣ ਲੱਗਾ ਸੀ ਕਿ ਆਪਾਂ ਸੀਜ਼ਨ 1 ਕਲੋਜ਼ ਕਰ ਦਈਏ ਹੁਣ, ਕਿਉਂਕਿ ਇੰਟਰਨੈਟ ਦਾ ਕੁਛ ਪਤਾ ਨਹੀਂ ਲੱਗ ਰਿਹਾ ਸੀ ਚੱਲੇ ਨਾ ਚੱਲੇ। ਚਲੋ ਹਜੇ ਇੰਟਰਨੈਟ ਚੱਲ ਰਿਹਾ, ਕਿ ਜਿੰਨਾ ਕੁ ਟਾਈਮ ਆਪਣੇ ਵਿਚਾਰ ਆ ਰਹੇ ਨੇ ਉਨਾ ਟਾਈਮ ਆਪਾਂ ਸੀਜ਼ਨ 1 ਕੰਟੀਨਿਊ ਰੱਖਾਂਗੇ। ਇਸ ਦੇ ਨਾਲ ਹੀ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।